हम आदमी हैं एक दम मोहलत मोहत न जानी वस्त्र जिसकी वस्त्र सोई ले जाएगा रोज किसे सोती है ਚਰਨ ਕਮਲਾ ਪਾਸ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ ਗੁਰਬਾਣੀ ਦੇ ਪਾਵਨ ਪਵਿੱਤਰ ਮਹਾਵਾਕ ਹਨ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਕੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀ ਹੈ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀਓ ਆਪ ਜੀ ਦੇ ਦਰ ਕਰਦੇ ਸੇਵਾਦਾਰ
ਆਪ ਜੀ ਦੇ ਚਰਨ ਸੇਵਕ ਮਾਤਾ ਮਨਜੀਤ ਕੌਰ ਜੀ ਆਪ ਜੀ ਪਾਸੋਂ ਸਵਾਸਾਂ ਦੀ ਦਾਤ ਲੈ ਕਰਕੇ ਮਾਤ ਲੋਕ ਤੇ ਆਏ ਸਨ। ਆਪ ਜੀ ਦੁਆਰਾ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਸੰਸਾਰ ਦੀ ਯਾਤਰਾ ਕਰਦਿਆਂ ਹੋਇਆ ਆਈ ਆਗਿਆ ਪਿਰਹੋਂ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ ਦੇ ਅਨੁਸਾਰ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਪਿਛਲੇ ਦਿਨੀ ਆਪ ਜੀ ਦੇ ਚਰਨਾਂ ਵਿੱਚ ਜਾ ਵਿਰਾਜੇ ਹਨ। ਲੇਖਾ ਇਕਤ ਹੀ ਨਾ ਛੁੱਟੀ ਐ ਖਿੰਨ ਖਿੰਨ ਭੁੱਲਨ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸਤਿਗੁਰੂ ਜੀ ਓ ਜੀਵ ਆਤਮਾ ਕੋਲੋਂ ਸੰਸਾਰ ਵਿਰ ਵਿੱਚ ਵਿਚਰਦਿਆਂ ਜਾਣੇ ਅਣਜਾਣੇ ਬੇਅੰਤ ਗਲਤੀਆਂ ਭੁੱਲਾਂ ਹੋਈਆਂ, ਆਪ ਜੀ ਕਿਰਪਾਲੂ ਦਿਆਲੂ ਬਖਸ਼ਣ ਹਾਰ ਹੋ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੇ ਮਹੱਲਾ ਪੰਜਵਾਂ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧ ਹੈ ਨਿਤ ਪਾਰਚ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਉਧਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦੇਵਤਿਆਂ ਦੇ ਵਾਂਗ ਚੌਂਕੜੇ ਮਾਰ ਕੇ ਮੰਤਰ ਮੁਗਧ ਹੋ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਵਡਭਾਗਾ ਅਤੇ ਧੰਤਾ ਦੇ ਯੋਗ ਬਣਾ ਰਹੇ ਹਾਂ। ਇੱਕ ਵਾਰ ਜਿੰਨੀ ਕੁ ਸੰਗਤ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਹਾਜ਼ਰ ਹੈ, ਆਪਣੀਆਂ ਅਤੇ ਦਾਦ ਦੇ ਜਥੇ ਦੀਆਂ ਸਰਣਾ ਮਰਨਾ ਆਇਆ ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆ ਆਗੇ ਮਿਲ ਕੇ ਨਹਾ। ਮਰਨ ਮਨੁੱਸ਼ਾ ਸੂਰਿਆ ਹੱਕ ਹੈ ਜੇ ਹੋਏ ਮਰਨ ਪਰਵਾਣੋ, ਸੂਰੇ ਸਹੀ ਆਖੀਏ ਜੋ ਦਰਗੇ ਪਾਵੇ ਸਾਜੀ ਮਾਣੋ। ਸਾਡੇ ਅਤੀ ਸਤਿਕਾਰਯੋਗ ਸਾਡੇ ਭੈਣ ਜੀ ਭੈਣ ਮਨਜੀਤ ਕੌਰ ਜੀ ਜੋ ਇਸ ਅਲਵਿਦਾ ਦੁਨੀਆਂ ਨੂੰ ਇਸ ਫਾਨੀ ਦੁਨੀਆਂ ਨੂੰ ਅਲਵਿਦਾ ਆ ਕੇ ਸਦਾ ਲਈ ਮਹਾਰਾਜ ਦੇ ਚਰਨਾਂ ਵਿੱਚ ਬਾਜਿਆ। ਵਿਛੋੜੇ ਬੜੇ ਕਿਸਮ ਦੇ ਆ, ਪਰ ਸਭ ਤੋਂ ਜ਼ਿਆਦਾ ਵਿਛੋੜਾ ਜਿਹੜਾ ਹੈ ਉਹ ਮੌਤ ਦੇ ਜ਼ਰੀਏ ਹੁੰਦਾ। ਕੋਈ ਪਰਦੇਸ਼ 'ਚ ਗਿਆ ਹੈ, ਕੋਈ ਹੋਰ ਕਿਤੇ ਦੂਰ ਦੁਰਾਡੇ ਗਿਆ ਹੈ, ਕਿਸੇ ਕਾਰਨ ਕਾਨੂੰਨੀ ਤੌਰ 'ਤੇ ਕੋਈ ਅੱਖਾਂ ਤੋਂ ਦੂਰ ਹੋ ਗਿਆ ਹੈ, ਵਿਛੋੜੇ ਤਾਂ ਉਹ ਵੀ ਨੇ, ਪਰ ਉਹਨਾਂ ਵਿਛੋੜਿਆਂ ਵਿੱਚ ਆਸ ਹੁੰਦੀ ਹੈ ਫਿਰ ਮਨੁੱਖ ਮਿਲੇਗਾ। ਮੌਤ ਦਾ ਪਾਇਆ ਹੋਇਆ ਵਿਛੋੜਾ ਮਿਲਾਪ ਦੀਆਂ ਸਾਰੀਆਂ ਹੱਦਾਂ ਖਤਮ ਕਰਨ। ਸਹਿਬ ਸ੍ਰੀ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਮਾਤਾ ਮਨਜੀਤ ਕੌਰ ਜੀ ਦੇ
ਅੰਤਿਮ ਅਰਦਾਸ ਚ ਇਕੱਤਰ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਇਹ ਫਰਮਾਨ ਆ, ਮਰਨ ਲਿਖਾਏ ਮੰਡਲ ਮੇ ਹੈ, ਜੋ ਆਇਆ ਸੋ 84 ਸਭ ਦੀ ਆਈ ਵਾਰੀ ਹੈ। ਇੱਥੇ ਪ੍ਰਧਾਨ ਜੀ ਸ਼ੂਰਾ ਸਾਹਿਬ ਦੇ ਸਤਿਕਾਰਯੋਗ ਮਾਤਾ ਜੀ ਦੇ ਨਾਲ ਜਿੰਨੇ ਵੀ ਰਿਸ਼ਤੇਦਾਰ ਤਵਲਤ ਰੱਖਣ ਵਾਲੇ ਸਾਰੇ ਭਰਾਵਾਂ ਦੇ, ਵੱਡੇ ਭਾਈ ਸਾਹਿਬ ਭਾਈ ਭਾਗ ਸਿੰਘ, ਉਸ ਤੋਂ ਛੋਟੇ ਭਾਈ ਕੁਲਵਿੰਦਰ ਸਿੰਘ, ਜੋਗਿੰਦਰ ਸਿੰਘ, ਨਰਿੰਦਰ ਸਿੰਘ ਤੇ ਦਾਸ, ਮੇਰੇ ਤੋਂ ਛੋਟੇ ਰਾਜਵਿੰਦਰ ਸਿੰਘ, ਇਹਨਾਂ ਸਾਰਿਆਂ ਦੇ ਰਿਸ਼ਤੇਦਾਰ ਸੱਜਣ ਮਿੱਤਰ ਆਏ ਨੇ, ਸਾਡੇ ਡੈਡੀ ਦੇ ਭਰਾ ਆਏ ਨੇ, ਔਰ ਗੁਰੂ ਪਿਆਰਿਓ ਤੁਸੀਂ ਉਹ ਜਿਹੜੇ ਸਾਡੇ ਪਰਿਵਾਰ ਦੇ ਨਾਲ ਇੰਨਾ ਪਿਆਰ ਕਰਦੇ ਹੋ, ਆਪਣਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਦਰੀ ਕਰਨ ਵਾਸਤੇ ਇਹ ਸੱਚੇ ਪਾਤਸ਼ਾਹ ਜਿਸ ਮਨੋਰਥ ਵਾਸਤੇ ਇਸ ਜਨਮ ਨੂੰ ਸਵਾਰਨ ਵਾਸਤੇ ਇਹ ਸਵਾਸ ਬਖਸ਼ਿਸ਼ ਹੋਏ ਸਨ ਕਰਮਾਂ ਅਨੁਸਾਰ, ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਇਹ ਸਵਾਸ ਨਸੀਬ ਆਉਂਦੇ ਹਨ। ਬਾਲ ਜਵਾਨੀ ਅਰਬਿਰਦ ਫੁਨ ਤੀਨ ਅਵਸਥਾ, ਕਿਸੇ ਨੂੰ ਬਾਲ ਅਵਸਥਾ ਵਿੱਚ ਲੈ ਜਾਂਦੇ ਹਨ, ਕਿਸੇ ਨੂੰ ਵਡੇਪੇ 'ਚ, ਕਿਸੇ ਨੂੰ ਜਵਾਨੀ ਦੇ ਵਿੱਚ। ਆਪਾਂ ਸਾਰਿਆਂ ਨੂੰ ਇਹ ਕਰਮਾਂ ਅਨੁਸਾਰ ਸਵਾਸ ਨਸੀਬ ਹੋਏ ਹਨ ਇਸ ਜਨਮ ਨੂੰ ਸਵਾਰਨ ਵਾਸਤੇ। ਇਹ ਸੱਚੇ ਪਾਤਸ਼ਾਹ ਮਾਤਾ ਮਨਜੀਤ ਕੌਰ ਜੀ ਨੂੰ ਇਸ ਸੰਸਾਰ ਲੋਕ 'ਤੇ ਵਿਚਰਦਿਆਂ ਹੋਇਆਂ ਇੱਕ ਨੀ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਜਿਸ ਮਨੋਰਥ ਵਾਸਤੇ ਆਪ ਜੀ ਨੇ ਭੇਜਿਆ ਸੀ। ਲਿਖ ਹੈ ਕਤੇ ਨਾ ਛੁੱਟੀਐ, ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਅਸੀਸ ਬਖਸ਼ਣੀ ਹੈ ਦਿਹੋ ਸੱਜਣ ਆਸੀਸੜੀਆਂ, ਜੇ ਹੋਵੇ ਸਾਹਿਬ ਸੁਮੇਲ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ, ਜੋਦੜੀ ਕਰਨੀ ਸੱਚੇ ਪਾਤਸ਼ਾਹ ਆਵਾਗੋਂ ਦੇ ਚੱਕਰਾਂ ਤੋਂ ਮੁਕਤ ਕਰਦੇ ਹੋਏ ਪਿੱਛੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣਾ, ਭਾਣਾ ਮੰਨਣ ਦਾ ਬਲ ਬਖਸ਼ਣਾ। ਸੋ ਆਓ ਸੱਚੀ ਅਤੇ ਸੁੱਚੀ ਸ਼ਰਧਾਂਜਲੀ ਅਰਪਿਤ ਕਰਦੇ ਹੋਏ ਗੁਰੂ ਸਾਹਿਬ ਜੀ ਦਾ ਜੋ ਵਾਕ ਹੈ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਤੁਰਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕਲਯੁਗ ਮਹਿ ਕੀਰਤਨ ਪ੍ਰਦਾਨਾ। ਸੋ ਗੁਰਮੁਖ ਪਿਆਰਿਓ ਧਿਆਨ ਲਾਉਂਦੇ ਹੋਏ ਗੁਰਮੁਖ ਜਪੀਏ ਲਾਏ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਰੱਬੀ ਬਾਣੀ ਜੋ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜਨਮ ਨੂੰ ਸੁਹੇਲਾ ਬਣਾਈਏ, ਆਪਣੇ ਸਵਾਸਾਂ ਨੂੰ ਇਹਨਾਂ ਘੜੀਆਂ ਨੂੰ ਸਫਲੇ ਕਰੀਏ। ਸੋ ਆਓ ਸਭ ਤੋਂ ਪਹਿਲਾਂ ਵਾਹਿਗੁਰੂ ਸਿਮਰਨ ਦਾ ਜਾਪ ਕਰੀਏ, ਸਾਰਿਆਂ ਨੇ ਆਪਣੀ ਹਾਜ਼ਰੀ ਲਵਾਉਣੀ ਹੈ। ਵਾਹਿਗੁਰੂ।
ਸਭ ਕੋਈ
ਸੁਖ ਪਾਈਐ ਨਾਮ ਜਪਤ ਪਰਮ ਸੁਖ ਪਾਈਐ ਆਵਾ ਗੌਣ ਮਿਟੈ ਮੇਰੇ ਮੀਤ ਆਵਾ ਗੌਣ ਮਿਟੈ ਮੇਰੇ ਮੀਤ ਆਵਾ ਗੌਣ ਮਿਟੈ ਮੇਰੇ ਮੀਤ ਜਾਏ ਕਰੋ
ਨਰ ਏ ਸਾਜੀ ਜੀਤਾ ਏ ਨਰ ਏ ਸਾਜੀ ਜੀਤਾ ਬਖਸ਼ਿਸ਼ ਹੋਏ ਸਨ। ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਸੰਸਾਰ ਲੋਕ ਦੀ ਯਾਤਰਾ ਕਰਦੇ ਹੋਏ ਕੁਝ ਦਿਨ ਪਹਿਲਾਂ ਸਾਰਿਆਂ ਨੂੰ ਸਦੀ ਵਿਛੋੜਾ ਦੇ ਗਏ ਹਨ। ਉਹਨਾਂ ਦੀ ਆਤਮਕ ਸ਼ਾਂਤੀ ਵਾਸਤੇ, ਭਲੇ ਵਾਸਤੇ ਅਤਿ ਸਤਿਕਾਰਯੋਗ ਜਥੇਦਾਰ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਦਾ ਸਮੂਹੀ ਪਰਿਵਾਰ ਮਿਲਣਾ ਕਰਕੇ ਬਖਸ਼ ਗ੍ਰਹਿ ਵਿਖੇ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਆਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਭੋਗ ਪਏ, ਭੋਗ ਤੋਂ ਉਪਰੰਤ ਸੋਹਣੇ ਦਰਬਾਰ ਸਜੇ ਹਨ। ਮਾਤਾ ਮਨਜੀਤ ਕੌਰ ਜੀ ਦੇ ਨਿਵੇਤ ਅੱਜ ਸਾਰੇ ਹੀ ਮਿਲਣਾ ਕਰਕੇ ਰਿਸ਼ਤੇਦਾਰੀ, ਸਾਖ ਸੰਬੰਧੀ, ਰਾਜਨੀਤਿਕ ਅਤੇ ਪੰਥਕ ਸ਼ਖਸੀਅਤਾਂ ਅੱਜ ਆਪਾਂ ਸਨਮੁੱਖ ਹੋਏ ਹਾਂ ਤਰਨ ਤਾਰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰੇ ਹੋ ਨਿਰਵਾਣ ਜੀ, ਉਹਦੇ ਮਾਂ ਵਾਕ ਅਨੁਸਾਰ ਕੀਰਤਨ ਦੁਆਰਾ ਹਾਜ਼ਰੀਆਂ ਭਰ ਰਹੇ ਹੋ। ਅਰਦਾਸ ਬੇਨਤੀ ਯੋਧੜੀ ਕਰਨ ਵਾਸਤੇ ਸੱਚੇ ਪਾਤਸ਼ਾਹ ਜਿਤਨੇ ਸਵਾਸ ਮਾਤਾ ਮਨਜੀਤ ਕੌਰ ਜੀ ਨੂੰ ਬਖਸ਼ਿਸ਼ ਕੀਤੇ ਸਨ, ਇਸ ਜਨਮ ਨੂੰ ਸਵਾਰਨ ਵਾਸਤੇ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕੁਝ ਦਿਨ ਪਹਿਲਾਂ ਸਾਰਿਆਂ ਨੂੰ ਸਦੀ ਵਿਛੋੜਾ ਦੇ ਗਏ ਹਨ।
ਲਿਖਿਆ ਕਤੇ ਨਾ ਛੁੱਟੀਐ ਖਿਨ ਖਿਨ ਫੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਆਸੀਸ ਬਖਸ਼ਣੀ ਦੇਹੋ ਸੱਜਣ ਆਸੀਸਣੀਆਂ ਜੇ ਹੋਵੇ ਸਾਹਿਬ ਸਿਓ ਮੇਲ। ਗੁਰੂ ਸਾਹਿਬ ਜੀ ਦੀ ਜੋਦੜੀ ਕਰਨ ਵਾਸਤੇ ਮਾਤਾ ਮਨਜੀਤ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਹਾਂ। ਅਰਦਾਸ ਬੇਨਤੀ ਜੋਦੜੀ ਕਰਨੀ ਹੈ। ਅਤਿ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਸਾਡੇ ਬਹੁਤ ਹੀ ਪਿਆਰ ਵਾਲੇ ਗਿਆਨੀ ਗੁਰਮੇਜ ਸਿੰਘ ਜੀ BA ਜੋ ਕਿ ਪੰਥ ਦੀ ਸੇਵਾ ਕਰ ਰਹੇ ਹਨ ਢਾਡੀ ਦੁਆਰਾ, ਸੋ ਉਹਨਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਦਾਸਰਿਆਂ ਨੂੰ ਹੁਕਮ ਹੋਇਆ ਸੀ ਕੀਰਤਨ ਦੁਆਰਾ ਹਾਜ਼ਰੀ ਭਰਨ ਦਾ। 1 ਵਜੇ ਤੱਕ ਆਉਂਦੇ ਇੱਕ ਸ਼ਬਦ ਹੋਰ ਭਰ ਦਿੱਤਾ ਜਾਵੇ, ਉਪਰੰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਮੁੱਖ ਅਰਦਾਸੀ ਭਾਈ ਸੁਲਤਾਨ ਸਿੰਘ ਜੀ ਵੀ ਪਹੁੰਚੇ ਹਨ ਅਰਦਾਸ ਬੇਨਤੀ ਜੋਦੜੀ ਕਰਨ ਵਾਸਤੇ। ਉਹਨਾਂ ਨੇ ਅਰਦਾਸ ਬੇਨਤੀ ਜੋਦੜੀ ਹਾਜ਼ਰੀ ਭਰਨੀ ਹੈ। ਸੋ ਗੁਰੂ ਪਿਆਰਿਓ, ਆਓ ਸਾਰੇ ਮਿਲਣਾ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਪਾਵਨ ਸ਼ਬਦ, ਕਿਉਂਕਿ ਆਪਾਂ ਸਾਰੇ ਹੀ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ, ਕਈ ਜਨਮਾਂ ਤੋਂ ਹੁੰਦੇ ਹੋਏ ਆਪਣੇ ਉੱਤੇ ਤਰਸ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ, ਫਿਰ ਆਪਾਂ ਨੂੰ ਇਹ ਪ੍ਰਾਪਤ ਹੋਈ ਹੈ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲ ਕੇ ਇਹ ਤਿਲ ਭਰੀਆ। ਇਸ ਫਸਲ ਦੀ ਇੰਨੀ ਮਨਿਆਦ ਹੈ, ਇਸ ਫਸਲ ਦੀ ਇੰਨੀ ਮਨਿਆਦ ਹੈ, ਇੰਨੀ ਮਨਿਆਦ ਇਸ ਨੂੰ ਦੇ ਦਿੱਤੀ ਹੈ। ਇਸੇ ਹੀ ਤਰ੍ਹਾਂ ਆਪਾਂ ਨੂੰ ਇਹ ਜਨਮ ਸਵਾਰਨ ਵਾਸਤੇ ਬਾਲ ਜਵਾਨੀ ਅਰਬਿੰਦ ਫੁੱਲ ਤਿੰਨ ਅਵਸਥਾ ਜਾਣ, ਕਿਸੇ ਨੂੰ ਬਾਲ ਅਵਸਥਾ ਵਿੱਚ ਪਰਮਾਤਮਾ ਲੈ ਜਾਂਦਾ, ਕਿਸੇ ਨੂੰ ਵਡੇਪੇ ਚ, ਕਿਸੇ ਨੂੰ ਜਵਾਨੀ ਵਿੱਚ, ਸਾਰਿਆਂ ਨੂੰ ਕਰਮ ਅਨੁਸਾਰ ਸਵਾਸ ਨਸੀਬ ਹੋਏ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਇਸ ਸ਼ਬਦ ਦੁਆਰਾ ਸਮਝਾ ਰਹੇ ਹਨ, ਜਿਸ ਕੀ ਵਸਤ ਸੋਈ ਲੈ ਜਾਏਗਾ ਰੋਸ ਕਿਸੇ ਸਿਓ ਕੀਜਾ। ਇਹ ਪਿਆਰਿਆ, ਤੈਨੂੰ ਕਰਮ ਅਨੁਸਾਰ ਇਹ ਸਵਾਸ ਨਸੀਬ ਹੋਇਆ, ਇਸੇ ਮਾਨੁੱਖ ਦੇ ਹੀ ਪ੍ਰਾਪਤ ਹੋਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪ ਜੀ ਨੇ ਸਭ ਸਰਵਣ ਕੀਤਾ ਹੈ। ਹਮ ਆਦਮੀ ਹਾਂ ਇਕਦਮੀ, ਮੁਹਲਤ ਮੁਹਤ ਨਾ ਜਾਣਾ, ਨਾਨਕ ਬਿੰਦ ਵੈ ਤਿਸੈ ਸਰੀਵ ਜਾ ਕੇ ਜੀ ਪ੍ਰਾਣ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਇਸ ਕਰਕੇ ਗੁਰੂ ਪਿਆਰਿਆ, ਦਸਾਂ ਨਵਾਂ ਦੀ ਕਿਰਤ ਕਰਦਾ ਹੋਇਆ, ਆਪਣੇ ਫਰਜ਼ਾਂ ਨੂੰ ਸਮਝਦਾ ਹੋਇਆ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਤੇਰਾ ਇੱਕ ਵੀ ਸਵਾਸ ਨਹੀਂ ਬਿਰਥਾ ਜਾਣਾ ਚਾਹੀਦਾ ਉਸ ਪ੍ਰਭੂ ਪਰਮਾਤਮਾ ਦੇ ਚਿੱਤੇ ਤੋਂ ਬਿਨਾਂ। ਆਓ ਸਾਰੇ ਹੀ ਮਿਲਣਾ ਕਰਕੇ ਆਪਣੇ ਹਿਰਦੇ ਵਿੱਚ ਵਸਾਈਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪਿਆਰੇ ਬੋਲ, ਆਪਣੇ ਇਹਨਾਂ ਸਵਾਸਾਂ ਨੂੰ ਸਫਲੇ ਕਰੀਏ ਜੀ। ਜਿਸ ਕੀ ਵਸਤ ਸੋਈ ਲੈ ਜਾਏਗਾ ਰੋਸ ਕਿਸੇ ਸੋ ਕੀਜੈ, ਰੋਸ ਕਿਸੇ ਸੋ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ ਰੋਸ ਕਿਸੇ ਸੋ ਕੀਜੈ, ਰੋਸ ਕਿਸੇ ਸੋਈ ਲੈ।
ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕ ਬੋਲੋ ਜੀ ਵਾਹਿਗੁਰੂ ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਇ ਤੇਗ ਬਹਾਦਰ ਸਿਮਰਿਆ ਕਰ ਨਉ ਨਿਤ ਆਵੈ ਧਾਇ ਸਭ ਥਾਈ ਹੋਇ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਉੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹਿੰਨ ਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਨਿਆਸਰਿਆਂ ਦਾ ਆਸਰਾ ਸੱਚੇ ਪਿਤਾ ਵਾਹਿਗੁਰੂ ਜੀਓ ਪਤਤ ਪਾਵਨ ਕਿਰਪਾ ਨਿਧਾਨ ਭਗਤ ਵਸ਼ਲ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾ ਪਾਸ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ ਗੁਰਬਾਣੀ ਦੇ ਪਾਵਨ ਪਵਿੱਤਰ ਮਹਾਵਾਕ ਹਨ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਕੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ
ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਐ। ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀਓ, ਆਪ ਜੀ ਦੇ ਦਰ ਕਰਦੇ ਸੇਵਾਦਾਰ, ਆਪ ਜੀ ਦੇ ਚਰਨ ਸੇਵਕ ਮਾਤਾ ਮਨਜੀਤ ਕੌਰ ਜੀ, ਆਪ ਜੀ ਪਾਸੋਂ ਸਵਾਸਾਂ ਦੀ ਦਾਤ ਲੈ ਕਰਕੇ ਮਾਤ ਲੋਕ ਤੇ ਆਏ ਸਨ। ਆਪ ਜੀ ਦੁਆਰਾ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਸੰਸਾਰ ਦੀ ਯਾਤਰਾ ਕਰਦਿਆਂ ਹੋਇਆ ਆਈ ਆਗਿਆ ਪਿਰਹੋਂ ਬੁਲਾਇਆ। ਨਾ ਧਨ ਪੁੱਛੀ ਨਾ ਮਤਾ ਪਕਾਇਆ ਦੇ ਅਨੁਸਾਰ, ਪੰਜ ਭੂਤਕ ਸਰੀਰ ਨੂੰ ਤਿਆਗ ਕੇ ਪਿਛਲੇ ਦਿਨੀ ਆਪ ਜੀ ਦੇ ਚਰਨਾਂ ਵਿੱਚ ਜਾ ਵਿਰਾਜੇ ਹਨ। ਲੇਖਾ ਕਤਹਿ ਨਾ ਛੁੱਟੀ ਐ, ਖਿੰਨ ਖਿੰਨ ਭੁੱਲਨ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਸਤਿਗੁਰੂ ਜੀਓ, ਜੀਵ ਆਤਮਾ ਕੋਲੋਂ ਸੰਸਾਰ ਵਿਰ ਵਿੱਚ ਵਿਚਰਦਿਆਂ ਜਾਣੇ ਅਣਜਾਣੇ ਬੇਅੰਤ ਗਲਤੀਆਂ ਭੁੱਲਾਂ ਹੋਈਆਂ, ਆਪ ਜੀ ਕਿਰਪਾਲੂ ਦਿਆਲੂ ਬਖਸ਼ਣ ਹਾਰ ਹੋ, ਮੁਆਫੀ ਬਖਸ਼ਿਸ਼ ਕਰਕੇ ਕਹੇ ਕਬੀਰ ਸੁਣੋ ਰੇ ਸੰਤ ਹੋ, ਖੇਤ ਹੀ ਕਰੋ ਨਿਬੇਰਾ ਅਬ ਕੀ ਬਾਰ। ਬਖਸ਼ ਬੰਦੇ ਕਉ ਬਹੁਰ ਨਾ ਭਵਜਲ, ਫੇਰਾ ਦੇ ਅਨੁਸਾਰ ਸਤਿਗੁਰੂ ਜੀਓ 84 ਲੱਖ ਜੂਨਾਂ ਤੋਂ ਬਚਾ ਕੇ ਆਵਾ ਗਾਉਣ, ਜਨਮ ਮਰਨ ਦਾ ਗੇੜ ਕੱਟ ਕੇ ਸਦੀਵ ਕਾਲ ਵਾਸਤੇ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਸਾਕ ਸੰਬੰਧੀ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਵਿਛੜੀ ਹੋਈ ਰੂਹ ਦੀ ਸ਼ਾਂਤੀ ਵਾਸਤੇ ਆਪ ਜੀ ਵਿੱਚ ਅਭੇਦਤਾ ਤੇ ਲਿਵਲੀਨਤਾ ਲਈ ਸੰਸਾਰ ਵਿੱਚ ਵਿਚਰਦਿਆਂ ਜਾਣੇ ਅਣਜਾਣੇ ਉਹਨਾਂ ਪਾਸੋਂ ਹੋਈਆਂ ਗਲਤੀਆਂ ਦੀ ਮੁਆਫੀ ਵਾਸਤੇ ਆਪ ਜੀ ਦੁਆਰਾ ਚਲਾਈ ਹੋਈ ਮਰਿਆਦਾ ਅੰਤੇ ਸਤਿਗੁਰ ਬੋਲਿਆ। ਮੈਂ ਪਿੱਛੇ ਕੀਰਤਨ ਕਰਿਆ ਹੋ ਨਿਰਵਾਣ ਜੀਓ ਦੇ ਅਨੁਸਾਰ ਪਰਿਵਾਰ ਨੇ ਇਕੱਤਰ ਹੋ ਕਰਕੇ ਆਪ ਜੀ ਦੇ ਪਾਵਨ ਪਵਿੱਤਰ ਚਰਨ ਆਪਣੇ ਗ੍ਰਹਿ ਵਿਖੇ ਪਰਸ ਕੇ ਤੁਰਕੀ ਬਾਣੀ ਦੇ ਸ੍ਰੀ ਪਾਠ ਕਰਵਾਏ ਸਤਿਗੁਰੂ ਜੀਓ। ਉਪਰੰਤ ਖੁੱਲੇ ਪੰਡਾਲਾਂ ਵਿੱਚ ਸੁੰਦਰ ਦੀਵਾਨ ਸੱਜੇ ਸੱਜੇ ਹੋਏ ਦੀਵਾਨਾਂ ਵਿੱਚ ਰਾਗੀ ਸਿੰਘਾਂ ਵੱਲੋਂ ਸ਼ਬਦ ਗੁਰਬਾਣੀ ਦਾ ਕੀਰਤਨ ਹੋਇਆ ਹੈ। ਸਤਿਗੁਰੂ ਜੀਓ, ਗੁਰਬਾਣੀ ਪੜ੍ਹਦਿਆਂ ਗੁਰਬਾਣੀ ਗਾਇਨ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਮਤ ਬਖਸ਼ਣੀ, ਪੜ੍ਹੀ ਸੁਣੀ ਗੁਰਬਾਣੀ ਦਾ ਮਹਾਤਮ, ਉਸ ਵਿਛੜੀ ਹੋਈ ਰੂਹ ਨੂੰ ਬਖਸ਼ਿਸ਼ ਕਰਨਾ, ਸਰਬੱਤ ਸਾਧ ਸੰਗਤ ਦੀ ਹਾਜ਼ਰੀ ਦਿਲ ਫੁੱਲ ਪੇਟਾ ਦਰ ਪ੍ਰਵਾਨ ਕਰਨੀ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਅੰਮ੍ਰਿਤ ਵੇਲੇ ਦੀ ਜਾਗਰਤਾ, ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨਾ, ਅੱਗੇ ਤੋਂ ਘਰ ਪਰਿਵਾਰ ਦੇ ਵਿੱਚ ਸੁੱਖ ਵਰਤਾਉਣੀ, ਮਾਤਾ ਜੀ ਦੇ ਸਮੁੱਚੇ ਪਰਿਵਾਰ ਬੱਚਿਆਂ ਵਿੱਚ ਆਪਸੀ ਪਿਆਰ ਇਤਫਾਕ ਦੀ ਦਾਤ ਬਖਸ਼ਿਸ਼ ਕਰਨੀ, ਹਰ ਪ੍ਰਕਾਰ ਸਹਾਇਤਾ ਕਰਨੀ ਆਪ ਜੀ ਦੇ ਸੇਵਕਾਂ ਵੱਲੋਂ, ਆਪ ਜੀ ਨੂੰ ਰੁਮਾਲੇ ਭੇਟ ਕੀਤੇ ਗਏ, ਆਪ ਜੀ ਦੇ ਅੰਗਾਂ ਨਾਲ ਸੁਸ਼ੋਭਿਤ ਹਨ, ਅੰਗੀਕਾਰ ਕਰਨੇ, ਸੇਵਕਾਂ ਦੇ ਪਰਦੇ ਕੱਜਣੇ, ਇੱਜ਼ਤ ਪੱਤ ਰੱਖਣੀ, ਹਲਤ ਪਲਤ ਸਹਾਈ ਹੋਣਾ, ਆਪ ਜੀ ਦੇ ਹਾਜ਼ੂਰ ਸ਼ਬਦ ਕੀਰਤਨ ਆਨੰਦ ਸਾਹਿਬ ਜੀ ਕੀ ਅਰਦਾਸ।
ਭੁੱਲ ਚੁੱਕ ਮੁਆਫ ਕਰਨੀ ਆਪ ਜੀ ਦੇ ਹਾਜ਼ੂਰ। ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਲੰਗਰ ਪ੍ਰਸ਼ਾਦ ਹਾਜ਼ਰ ਹਨ, ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ, ਸੰਗਤ ਵਿੱਚ ਵਰਤਾਉਣ ਦੀ ਅੱਗੇ ਬਖਸ਼ੋ, ਸੁਖ ਹੋਵੇ ਨਾਮ ਚੇਤੇ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇ ਵੰਦ ਹੋਵਣ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾਗੇ ਪੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗ ਨਤੁੰਗ ਫਕੀਰ ਵਾਰੀ ਆਪ ਆਪਣੀ, ਕੋਈ ਨਾ ਬੰਦਾ ਧੀਰਾ, ਫਰੀਦਾ ਦਰੀਜ ਪਏ ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ ਜੋ ਮਨ ਚੇਤਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸੋਹੇ ਮਹੱਲਾ ਪੰਜਵਾਂ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦ ਹੈ ਨਿਤ ਪਾਰਚ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦ ਹੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੀ, ਰਹਾਉ ਕਰਤ ਬੇਕਾਰ ਦੋ ਕਰ ਝਾਰਤ, ਰਾਮ ਰਤਨ ਰੇਦ ਤਿਲ ਨਹੀਂ ਧਾਰਤ, ਭਰਣ ਪੋਖਣ ਸੰਗ ਔਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ, ਸਰਣ ਸਮਰੱਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ, ਸਰਣ ਸਮਰੱਥ ਅਗੋਚਰ ਸੁਆਮੀ, ਉਧਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ, ਕਲਯੁਗੀ ਜੀਵਾਂ ਨੂੰ ਤਾਰਨ ਹਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦੇਵਤਿਆਂ ਦੇ ਵਾਂਗ ਚੌਂਕੜੇ ਮਾਰ ਕੇ ਮੰਤਰ ਮੁਗਧ ਹੋ ਕੇ
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਵਡਭਾਗਾ ਅਤੇ ਧੰਤਾ ਦੇ ਯੋਗ ਬਣਾ ਰਹੇ ਹਾਂ। ਇੱਕ ਵਾਰ ਜਿੰਨੀ ਕੁ ਸੰਗਤ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਹਾਜ਼ਰ ਏ, ਆਪਣੀਆਂ ਅਤੇ ਦਾਦ ਦੇ ਜਥੇ ਦੀਆਂ ਹਾਜ਼ਰੀਆਂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਦਰਬਾਰ ਅੰਦਰ ਲਵਾਓ ਅਤੇ ਗੱਜ ਕੇ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਦਾ ਬਚਨ ਹੈ, ਘੱਲੇ ਆਵੇ ਨਾਨਕਾ ਸੱਦੀ ਉੱਠੀ ਜਾਹੇ ਦੇ ਪਾਵਨ ਵਾਕ ਅਨੁਸਾਰ ਜਿਹੜਾ ਇਨਸਾਨ ਉਸ ਪਰਮਾਤਮਾ ਦੇ ਘਰ ਦੇ ਵਿੱਚ ਇਹ ਸਮਾਤ ਲੋਕ ਵਿੱਚ ਆਉਂਦਾ ਹੈ, ਉਹਨਾਂ ਦਿੱਤੇ ਹੋਏ ਸਵਾਸਾਂ ਨੂੰ ਇਸ ਸੰਸਾਰ ਦੇ ਉੱਤੇ ਆ ਕੇ ਸਫਲਿਆ ਕਰਦਾ ਹੈ ਸਤਿਗੁਰੂ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਦਾ ਜਾਪ ਕਰਕੇ ਅਤੇ ਗੁਰੂ ਕੀ ਸੰਗਤ ਦੀ ਸੇਵਾ ਕਰਕੇ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਅਨੁਸਾਰ ਸਤਿਗੁਰੂ ਮਹਾਰਾਜ ਵੱਲੋਂ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਅਤੇ ਸਤਿਕਾਰਯੋਗ ਮਾਤਾ ਮਨਜੀਤ ਕੌਰ ਜੀ ਸਵਰਗ ਵਾਸੀ ਜਿਨ੍ਹਾਂ ਦੀ ਅੰਤਮ ਅਰਦਾਸ ਦੇ ਵਿੱਚ ਆਪਾਂ ਸ਼ਾਮਿਲ ਹੋਣ ਵਾਸਤੇ ਸਤਿਗੁਰੂ ਮਹਾਰਾਜ ਜੀ ਦੇ ਪਾਵਣੀ ਅਤੇ ਪਵਿੱਤਰ ਦਰਬਾਰ ਅੰਦਰ ਹਾਜ਼ਰ ਹੋਏ ਹਾਂ, ਸਰਦਾਰ ਦਰਸ਼ਨ ਸਿੰਘ ਜੀ ਦਾ ਸਮੁੱਚਾ ਪਰਿਵਾਰ ਰਲ ਮਿਲ ਕਰਕੇ ਵਿਛੜੀ ਹੋਈ ਰੂਹ ਦੀ ਆਤਮਿਕ ਸ਼ਾਂਤੀ ਵਾਸਤੇ ਪਰਸੋਂ ਰੋਜ਼ ਤੋਂ ਸ਼੍ਰੀ ਖੰਡਪੁਰ ਸਾਹਿਬ ਆਰੰਭ ਕਰਾਏ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ। ਸ਼੍ਰੀ ਖੰਡਪੁਰ ਸਾਹਿਬ ਜੀ ਦੇ ਭੋਗਾਂ ਦੇ ਪੈਣ ਤੋਂ ਬਾਅਦ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜਾਏ ਗਏ ਨੇ। ਸਜੇ ਹੋਏ ਦੀਵਾਨ ਦੇ ਵਿੱਚ ਕਲਯੁਗ ਮਹੇ ਕੀਰਤਨ ਪ੍ਰਧਾਨਾਂ ਗੁਰਮੁਖ ਜਪੀਏ ਲਾਏ ਧਿਆਨਾਂ ਦੇ ਪਾਵਨ ਮਹਾਵਾਕ ਅਨੁਸਾਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਥੇ ਗਿਆਨੀ ਜਰਨੈਲ ਸਿੰਘ ਜੀ ਘੁਆੜਕਾ ਸਾਹਿਬ ਉਹਨਾਂ ਨੇ ਆਪ ਬਰਾਬਰ ਦੀਆਂ ਰੂਹਾਂ ਨੂੰ ਸਤਿਗੁਰੂ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਦੇ ਨਾਲ ਜੋੜਨਾ ਕੀਤਾ ਹੈ। ਆਸਿਕ ਸੰਗਤਾਂ ਨੇ ਸਤਿਗੁਰੂ ਮਹਾਰਾਜ ਜੀ ਦੀ ਪਾਵਣੀ ਅਤੇ ਪਵਿੱਤਰ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਤਿਕਾਰਯੋਗ ਸ਼ਖਸੀਅਤਾਂ ਵਿਛੜੀ ਹੋਈ ਰੂਹ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਈਆਂ ਨੇ, ਜਿਨ੍ਹਾਂ ਵਿੱਚੋਂ ਅਤਿ ਸਤਿਕਾਰਯੋਗ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਹਲਕਾ ਅਦਨਾਲੇ ਦੇ ਸਾਬਕਾ MLA ਸਾਹਿਬ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਗਮੀ ਦੇ ਪਲ ਦੇ ਵਿੱਚ ਉਹ ਕੁਝ ਪਲ ਸਾਂਝੇ ਕਰਨ ਵਾਸਤੇ ਗੁਰੂ ਕੇ ਪਾਵਨ ਦਰਬਾਰ ਅੰਦਰ ਪਹੁੰਚੇ ਆ। ਵਿਛੜੀ ਰੂਹ ਦੀ ਆਤਮਿਕ ਸ਼ਾਂਤੀ ਵਾਸਤੇ ਆਪਾਂ ਸਾਰੇ ਇਕੱਤਰ ਹੋਏ ਹਾਂ। ਕੁਝ ਵੀਰ ਨੇ ਪਤਵੰਤੇ ਵੀਰ ਜਿਨ੍ਹਾਂ ਨੇ ਆਪ ਬਰਾਬਰ ਦੀਆਂ ਰੂਹਾਂ ਦੇ ਨਾਲ ਵਿਛੜੀ ਰੂਹ ਦੇ ਉੱਤੇ ਵਿਚਾਰ ਕਰਨੀ ਹੈ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਅਤਿ ਸਤਿਕਾਰਯੋਗ ਵੱਡੇ ਵੀਰ ਸਰਦਾਰ ਕਾਰਜ ਸਿੰਘ ਜੀ ਕੋਟਲਾ, ਜਿਨ੍ਹਾਂ ਉੱਤੇ ਗੁਰੂ ਦੀ ਬੜੀ ਬਖਸ਼ਿਸ਼, ਗੁਰੂ ਦੀ ਬੜੀ ਰਹਿਮਤ, ਇਸ ਪਰਿਵਾਰ ਦੇ ਨਾਲ ਉਹਨਾਂ ਦਾ ਬਹੁਤ ਸੁਨੇਹ ਹੈ। ਉਹ ਵਿਛੜੀ ਰੂਹ ਮਾਤਾ ਮਨਜੀਤ ਕੌਰ ਜੀ ਉਹਨਾਂ ਦੇ ਪ੍ਰਥਾਏ ਚੰਦ ਸ਼ਬਦਾਂ ਸੰਗਤਾਂ ਨਾਲ ਸਾਂਝੇ ਕਰਨਗੇ, ਕਿਉਂਕਿ ਮਾਤਾ ਜੀ ਨੇ ਸੰਸਾਰ ਉੱਤੇ ਆ ਕੇ ਪਰਮਾਤਮਾ ਦਾ ਨਾਮ ਜਪਿਆ ਨਾ। ਉੱਥੇ ਜਿਹੜੇ ਪਰਮਾਤਮਾ ਨੇ ਉਹਨਾਂ ਦੇ ਘਰ ਦੇ ਵਿੱਚ ਪੁੱਤਰ ਦਿੱਤੇ, ਉਹਨਾਂ ਵਿੱਚੋਂ ਇੱਕ ਪੁੱਤਰ ਸੇ ਕੌਮ ਦੀ ਝੋਲੀ ਵਿੱਚ ਪਾ ਦਿੱਤਾ। ਗਿਆਨੀ ਗੁਰਮੇਜ ਸਿੰਘ ਜੀ BA ਸਾਹਿਬ ਜਿਹੜੇ ਸਰਕਾਰੀ ਨੌਕਰੀ ਕਰਦੇ ਨੇ ਪਟਵਾਰਖਾਨੇ ਵਿੱਚ ਵੀ, ਤੇ ਧਾਰਮਿਕ ਸਟੇਜਾਂ ਉੱਤੇ ਖਲੋ ਕੇ ਗੁਰੂ ਕਾ ਜਸ, ਗੁਰੂ ਕੀ ਬਾਣੀ ਸੁਣਾ ਕੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਜੀ ਦੇ ਪਾਵਣੀ ਅਤੇ ਪਵਿੱਤਰ ਚਰਨਾਂ ਨਾਲ ਜੋੜਦੇ ਆ। ਤੇ ਸੰਸਾਰ ਦੇ ਸਿਆਣੇ ਵਿਦਵਾਨ ਤੇ ਸਿਆਣੇ ਲੋਕ ਕਹਿੰਦੇ ਨੇ ਬੱਚਿਆਂ ਦਾ ਪਹਿਲਾ ਗੁਰੂ ਮਾਤਾ ਹੁੰਦੀ ਏ। ਅਤਿ ਸਤਿਕਾਰਯੋਗ ਗਿਆਨੀ ਗੁਰਮੇਜ ਸਿੰਘ ਜੀ BA ਸਾਹਿਬ ਨਾਲ ਇੱਕ ਦਿਨ ਗੱਲ ਚੱਲ ਰਹੀ ਸੀ, ਉਹ ਕਹਿੰਦੇ ਸੀ ਕਿ ਜੋ ਮੈਨੂੰ ਬਣਾਇਆ ਮੇਰੇ ਸਤਿਕਾਰਯੋਗ ਮਾਤਾ ਜੀ ਨੇ ਬਣਾਇਆ ਏ, ਮੈਂ ਬੇਸ਼ੱਕ ਸਰਕਾਰੀ ਨੌਕਰੀ ਕਰਦਾ ਪਰ ਇਸ ਧਾਰਮਿਕ ਖੇਤਰ ਵਾਲੇ ਪੱਖ ਨੂੰ ਮੇਰੀ ਕੇਵਲ ਤੇ ਕੇਵਲ ਮਾਤਾ ਮਨਜੀਤ ਕੌਰ ਨੇ ਤੋਰਿਆ ਏ, ਕਿਉਂਕਿ ਮੈਨੂੰ ਅੰਮ੍ਰਿਤ ਵੇਲੇ ਅਠਾਇਆ ਕਰਦੇ ਸਨ, ਪਰਮਾਤਮਾ ਦੀ ਬਾਣੀ ਪੜਾਇਆ ਕਰਦੇ ਸਨ। ਗੁਰੂ ਕਿਰਪਾ ਕਰੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ ਆਓ।
ਕੁਝ ਸ਼ਬਦ ਗਿਆਨੀ ਕਾਰਜ ਸਿੰਘ ਜੀ ਕੋਟਲਾ ਸਿੱਖ ਸੰਗਤਾਂ ਨਾਲ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਮੋਨ ਦੀ ਮਦਾਰ ਕੇਤੇ ਅੰਸਾ ਅਵਤਾਰ ਕੇਤੇ ਅਸ਼ਨੀ ਕੁਮਾਰ ਕੇਤੇ ਕਾਲਵਸ ਪਏ ਹੈ। ਸਰਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੇ ਮਿਲ ਕੇ ਨਹਾ। ਮਰਨ ਮਨੁੱਖਾ ਸੂਰਿਆ ਹੱਕ ਹੈ, ਜੇ ਹੋਏ ਮਰਨ ਪ੍ਰਵਾਣੋ ਸੂਰੇ ਸਹੀ ਆਖੀਏ ਜੋ ਦਰਗੇ ਪਾਵੇ ਸਾਚੀ ਮਾਣੋ। ਸਾਡੇ ਅਤੀ ਸਤਿਕਾਰਯੋਗ ਸਾਡੇ ਭੈਣ ਜੀ ਭੈਣ ਮਨਜੀਤ ਕੌਰ ਜੀ, ਜੋ ਇਸ ਅਲਵਿਦਾ ਦੁਨੀਆਂ ਨੂੰ ਇਸ ਫਾਨੀ ਦੁਨੀਆਂ ਨੂੰ ਅਲਵਿਦਾ ਆਖ ਕੇ ਸਦਾ ਲਈ ਮਹਾਰਾਜ ਦੇ ਚਰਨਾਂ ਵਿੱਚ ਬਰਾਜੇ ਹਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸਾਰੀ ਸੰਗਤ ਮਾਤਾ ਭਰਾਤਾ ਸਮੂਹ ਸੰਗਤ ਸਤਿਗੁਰੂ ਜੀ ਦੇ ਪਵਿੱਤਰ ਚਰਨਾਂ ਵਿੱਚ ਬੈਠੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ ਭੈਣ ਮਨਜੀਤ ਕੌਰ ਜੀ, ਜਿਨ੍ਹਾਂ ਦੀ ਸ਼ਖਸੀਅਤ ਬਹੁਤ ਉੱਚੀ ਤੇ ਸੁੱਚੀ, ਔਰਤ ਜਿੱਥੇ ਪਤਨੀ ਹੈ, ਜਿੱਥੇ ਧੀ ਹੈ, ਜਿੱਥੇ ਭੈਣ ਹੈ, ਉੱਥੇ ਇੱਕ ਮਾਂ ਵੀ ਹੈ। ਸਾਡੀ ਭੈਣ ਮਨਜੀਤ ਕੌਰ ਜੀ ਨੇ ਪਤਨੀ ਦਾ ਰਿਸ਼ਤਾ ਬਾਖੂਬ ਸਾਡੇ ਭਾਜੀ ਦਰਸ਼ਨ ਸਿੰਘ ਜੀ ਦੇ ਨਾਲ ਧਨ ਪੈ ਇਹ ਨਾ ਆਖੀਏ ਬਹਿਣ ਇਕੱਠੇ ਹੋਏ ਦੋਏ ਮੂਰਤੀ ਧਨ ਪਰ ਕਹੀਏ ਸੋਏ। ਦੁੱਖ ਦੇ ਵਿੱਚ ਸੁੱਖ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਬਿਲਕੁਲ ਮਹਾਰਾਜ ਜੀ ਇਹ ਕਹੇ ਹੋਏ ਪਵਿੱਤਰ ਬਚਨਾਂ ਦੀ ਤਰ੍ਹਾਂ ਏਕ ਜੋਟ ਕਰਕੇ ਉਹਨਾਂ ਦੇ ਨਾਲ ਪਤਨੀ ਦੇ ਰੂਪ ਵਿੱਚ ਵਿਚਰੇ ਨੇ। ਔਰ ਇਹਨਾਂ ਦਾ ਇਹ ਵਿਚਰਨਾ ਹੀ ਕਿ ਦੁੱਖਾਂ ਸੁੱਖਾਂ ਦੇ ਵਿੱਚ ਇਹ ਸਾਂਝੇ ਰਹਿ ਕੇ ਅੱਜ ਅਸੀਂ ਵੇਖ ਰਹੇ ਹਾਂ ਕਿ ਇਹ ਵਿਸ਼ਾਲ ਪਰਿਵਾਰ ਜਿਹੜੀ ਇਸ ਸਮਾਜ ਦੇ ਵਿੱਚ ਮਾਨਤਾ ਹੈ ਇਹ ਇਹਨਾਂ ਦੀ ਮਿਹਨਤ ਨੂੰ ਫਲ ਲੱਗਾ। ਸੱਚੇ ਭੈਣ, ਸੱਚੇ ਪਤਨੀ, ਸੱਚੀ ਧੀ ਔਰ ਸਭ ਤੋਂ ਜ਼ਿਆਦਾ ਸੱਚੇ ਮਾਤਾ ਸਾਬਤ ਹੋਏ ਨੇ। ਆਪਣੇ ਬੱਚਿਆਂ ਨੂੰ ਸੋਹਣੀ ਤਲੀਮ ਦਵਾਈ ਹੈ, ਬੱਚਿਆਂ ਨੂੰ ਸੋਹਣੇ ਘਰੀ ਵਿਆਹਿਆ ਹੈ, ਪਾਲਣਾ ਪੋਸ਼ਣਾ ਕੀਤੀ ਹੈ, ਬੱਚਿਆਂ ਨੂੰ ਸੋਹਣੇ ਘਰੀ ਵਿਆਹਿਆ ਹੈ, ਜੋ ਮਾਤਾ ਪਿਤਾ ਦਾ ਫਰਜ਼ ਹੁੰਦਾ ਹੈ। ਇੱਥੇ ਮੈਨੂੰ ਦੋ ਲਾਈਨਾਂ ਯਾਦ ਆ ਗਈਆਂ, ਪ੍ਰੋਫੈਸਰ ਮੋਹਨ ਸਿੰਘ ਜੀ ਲਿਖਦੇ ਨੇ, ਮਾਂ ਵਰਗਾ ਘਨਸ਼ਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਸਾਂ ਉਧਾਰੀ ਰੱਬ ਨੇ ਸਵਰਗ ਬਣਾਏ, ਉਹ ਦੁਨੀਆਂ ਦੇ ਬੂਟੇ ਵੇਖੇ ਜਸ ਪਿਆ ਮਰ ਜਾਂਦੇ, ਪਰ ਇਹ ਫੁੱਲਾਂ ਦੇ ਸੁੱਕਿਆਂ ਇਹ ਬੂਟਾ ਮਰ ਜਾਏ। ਮਾਂ ਜਿਹਦਾ ਇੱਕ ਰਿਸ਼ਤਾ ਖੂਨ ਦਾ ਹੁੰਦਾ ਹੈ ਬੱਚੇ ਦੇ ਨਾਲ, ਮਾਂ ਜਠਰ ਅਗਨ ਦੇ ਵਿੱਚ ਰਹਿ ਕੇ ਬੱਚਾ ਮਾਂ ਦੇ ਸਵਾਸ ਤੋਂ ਸਵਾਸ ਲੈਂਦਾ ਹੈ, ਮਾਂ ਦੇ ਖਾਧੇ ਹੋਏ ਭੋਜਨ ਤੋਂ ਭੋਜਨ ਲੈਂਦਾ ਹੈ, ਕਿ ਭਾਵ ਕਿ ਮਾਂ ਦੇ ਨਾਲ ਬੱਚੇ ਦਾ ਇਤਨਾ ਅਟੁੱਟ ਰਿਸ਼ਤਾ ਹੁੰਦਾ ਹੈ
ਕਿ ਉਹ ਸਵਾਸਾਂ ਦੇ ਨਾਲ ਵੀ ਸਾਧ ਸੰਗਤ ਜੀ ਜਿਹਨੇ ਉਹਦੇ ਸਾਡੇ ਸਵਾਸ ਆ ਨਾ ਉਹਨੇ ਵੀ ਅਸੀਂ ਉਸ ਮਾਨ ਦਾ ਧੰਨਵਾਦ ਕਰੀਏ ਕਿ ਅਸੀਂ ਕਰ ਨਹੀਂ ਸਕਦੇ। ਸਾਧ ਸੰਗਤ ਜੀ ਇਹ ਮਾਂ ਹੈ, ਮਾਂ ਹੁੰਦੀ ਹੈ ਛਾਂ, ਉਹ ਦੁਨੀਆਂ ਵਾਲਿਓ ਐਂ ਵੀ ਨਹੀਂ ਕਿਹਾ ਮਾਂ ਨੂੰ ਛਾਂ। ਮਾਂ ਇੱਕ ਮਹਾਨ ਹੈ, ਮਾਂ ਹੁੰਦੀ ਹੈ ਮਾਂ ਉਹ ਦੁਨੀਆਂ ਵਾਲਿਓ, ਗਿੱਲੀ ਥਾਂ ਤੇ ਆਪ ਹੈ ਪੈਂਦੀ, ਪੁੱਤਾਂ ਦੇ ਦੁੱਖ ਮਾਂ ਨਾ ਸਹਿੰਦੀ ਤੇ ਜਦੋਂ ਮਾਂ ਚਲੀ ਜਾਏ ਉੱਠ ਜਾਂਦੀ ਹੈ ਛਾਂ ਉਹ ਦੁਨੀਆਂ ਵਾਲਿਓ। ਮਾਂ ਹੁੰਦੀ ਹੈ ਮਾਂ ਉਹ ਦੁਨੀਆਂ ਵਾਲਿਓ, ਬੰਦਾ ਭਾਵੇਂ ਬੱਚਾ ਹੋਵੇ, ਭਾਵੇਂ ਬੰਦਾ 90 ਸਾਲ ਦਾ ਹੋ ਜੇ, 80 ਸਾਲ ਦਾ ਹੋ ਜੇ, ਜਦੋਂ ਬੰਦੇ ਦੇ ਉੱਤੇ ਸਾਧ ਸੰਗਤ ਜੀ ਕਸ਼ਟ ਆਉਂਦਾ ਹੈ ਨਾ, ਕਸ਼ਟ ਦੁੱਖ ਆਉਂਦਾ ਹੈ, ਚਾਹੇ ਉਹ ਸਰੀਰਕ ਦੁੱਖ ਹੋਇਆ, ਕਿਤੇ ਸੱਟ ਲੱਗ ਗਈ, ਕਿਤੇ ਬੰਦਾ ਬਿਮਾਰ ਹੋ ਗਿਆ, ਦੁੱਖ ਆ ਗਿਆ, ਆਰਥਿਕ ਦੁੱਖ ਹੋਇਆ, ਸਮਾਜਿਕ ਦੁੱਖ ਹੋਇਆ, ਦੁੱਖ ਬੜੇ ਨੇ ਸਾਧ ਸੰਗਤ ਜੀ, ਦੁਨੀਆਂ ਦੇ ਉੱਤੇ ਦੁੱਖ ਬੜੇ ਨੇ, ਦੁੱਖਾਂ ਨਾਲ ਭਰੀ ਪਈ ਦੁਨੀਆਂ, ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਤਵਾਰ ਜਮਦੂਰ, ਸਾਰੀ ਦੁਨੀਆਂ ਦੁੱਖਾਂ ਦੀ ਭਰੀ ਹੈ। ਬਾਣੀ ਮਹਾਰਾਜ ਜੀ ਨੇ ਵੀ ਕਿਹਾ, ਕੋਈ ਬਾਂਹ ਖੜੀ ਹੈ ਕਰਕੇ ਨਹੀਂ ਕਹਿ ਸਕਦਾ ਕਿ ਮੈਂ ਬੜਾ ਸੁਖੀ ਹਾਂ। ਮਹਾਰਾਜ ਜੀ ਬਾਣੀ ਨੇ ਵੀ ਕਿਹਾ, ਸਹੰਸ ਰਾਮ ਦੇ ਇੰਦਰ ਰੋਇਆ, ਪਰਸ ਰਾਮ ਰੋਵੇ ਘਰ ਆਇਆ, ਅਜੇ ਸੋ ਰੋਵੇ ਭਿਖਿਆ ਖਾਏ, ਐਸੀ ਦਰਗੇ ਮਿਲੇ ਸਜਾਏ, ਰੋਵੇ ਰਾਮਨ ਕਾਲਾ ਭਇਆ, ਸੀਧਾ ਲਖਮਣ ਵਿਛੜ ਗਿਆ, ਰੋਵੇ ਦਸ ਲੰਕ ਗਵਾਏ ਜਿਨ ਸੀਧਾ ਆਂਦੀ ਡੌਰੂ ਆਏ, ਰੋਵੇ ਪਾਂਡਵ ਭਏ ਮਜੂਰ, ਜਿਨਕੇ ਸਵਾਮੀ ਰਹਿਤ ਹਜ਼ੂਰ, ਰੋਵੇ ਜਨਮੇ ਜਾ ਖੋਏ ਗਿਆ, ਇੱਕ ਹੀ ਕਾਰਨ ਪਾਪੀ ਭਇਆ, ਰੋਵੇ ਸੇਖ ਮਸਾਇਕ ਪੀਰ, ਅੰਤਕਾਲ ਮਤ ਲਾਗੇ ਭੀੜ, ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭਿਖਿਆ ਜਾਏ, ਰੋਵੇ ਕਿਰਪਣ ਸੰਚੇ ਧੰਨ ਜਾਏ, ਪੰਡਿਤ ਰੋਵੇ ਗਿਆਨ ਗਵਾਏ, ਬਾਲੀ ਰੋਵੇ ਨਾਹ ਪਟਾਰ ਤੇ ਨਾਨਕ ਦੁਖੀਆ ਸਭ ਸੰਸਾਰ। ਜਦ ਬੰਦੇ ਦੇ ਉੱਤੇ ਦੁੱਖ ਆਉਂਦਾ ਹੈ ਨਾ ਤੇ ਬੰਦੇ ਦੇ ਮੂੰਹ ਦੇ ਵਿੱਚੋਂ ਆਉਂਦਾ ਹੈ ਹਾਏ ਮਾਂ ਨੀ, ਹਾਏ ਮੇਰੀ ਮਾਂ, ਕਦੇ ਇਹ ਨਹੀਂ ਠੀਕ ਆ। ਪਿਤਾ ਦਾ ਵੀ ਦੇਣ ਹੈ, ਮਹਾਰਾਜ ਦੀ ਬਾਣੀ ਨੇ ਕਿਹਾ ਹੈ ਕਿ ਧਨ ਜਨੀ ਜਨ ਜਾਇਆ ਧਨ ਪਿਤਾ ਪ੍ਰਧਾਨ, ਪਿਤਾ ਪ੍ਰਧਾਨ ਹੈ, ਪਿਤਾ ਜਿਹੜਾ ਕਮਾ ਕੇ ਲਿਆਉਂਦਾ ਹੈ, ਉਹ ਸੂਈ ਦੀ ਬਰੀਕ ਮੱਤ ਦੇ ਨਾਲ ਉਹ ਪਿਤਾ ਦਾ ਕਮਾਇਆ ਹੋਇਆ ਕਮਾਈ ਧਨ ਸੁਚੱਜੇ ਢੰਗ ਨਾਲ ਲਾ ਕੇ ਉਹ ਮਾਂ ਆਪਣੇ ਪੁੱਤਰਾਂ ਨੂੰ ਅੱਗੇ ਤੋਰਦੀ ਹੈ। ਤੇ ਸਾਧ ਸੰਗਤ ਜੀ ਫਿਰ ਮੂੰਹ ਦੇ ਵਿੱਚੋਂ ਬੰਦੇ ਦੇ ਹਾਏ ਭੈਣ, ਹਾਏ ਭਰਾ, ਹਾਏ ਪਿਓ ਨਹੀਂ ਨਿਕਲਦਾ। ਜਦ ਤਾਂ ਬੰਦੇ ਤੇ ਭਾਵੇਂ ਬੰਦਾ ਬੁੱਢਾ ਹੋ ਜਾਵੇ ਨਾ, ਜਦੋਂ ਉੱਤੇ ਦੁੱਖ ਆਇਆ ਉਹਦੇ ਮੂੰਹ ਦੇ ਵਿੱਚੋਂ ਹਾਏ ਮਾਂ ਹੀ ਨਿਕਲਦਾ ਹੈ। ਸੋ ਸਾਧ ਸੰਗਤ ਜੀ ਉਹ ਇਹੋ ਜਿਹੀ ਸ਼ਖਸੀਅਤ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਵੱਲੋਂ ਖਾਸ ਕਰਕੇ ਸਾਡੇ ਮੌਜੂਦਾ ਵਿਧਾਇਕ ਸਾਹਿਬ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ, ਉਹਨਾਂ ਵੱਲੋਂ ਸਮੂਹ ਵਰਕਰਾਂ ਵੱਲੋਂ ਬਹੁਤ ਬਹੁਤ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਸਾਧ ਸੰਗਤ ਜੀ, ਇਹ ਅਰਦਾਸ ਕਰਦੇ ਹਾਂ ਮਹਾਰਾਜ ਦੇ ਚਰਨਾਂ ਵਿੱਚ ਕਿ ਮਾਤਾ ਜੀ ਨੂੰ ਆਪ, ਭੈਣ ਜੀ ਨੂੰ ਆਪ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨਿਵਾਸ ਬਖਸ਼ਿਸ਼ ਕਰਿਓ, ਪਿਛੇ ਪਰਿਵਾਰ ਨੂੰ ਭਾਣਾ ਮੰਨ ਦਾ ਬਲ ਬਖਸ਼ ਕਰਕੇ ਅੱਗੇ ਤੋਂ ਸੁੱਖ ਸ਼ਾਂਤੀ ਬਖਸ਼ ਕਰਿਓ। ਧੰਨਵਾਦ ਸਾਡੇ ਸਾਬਕ ਸੰਸਦ ਸਕੱਤਰ ਜੀ, ਸਾਡੇ MLA ਸਾਹਿਬ ਸਾਬਕ ਜੀ ਅਮਰਪਾਲ ਸਿੰਘ ਜੀ ਬੋਨੀ ਸਾਹਿਬ ਜੀ ਦਾ ਧੰਨਵਾਦ, ਸਰਦਾਰ ਜਰਨੈਲ ਸਿੰਘ ਜੀ ਕੁਹਾੜਕਾ ਜੀ ਦਾ,
ਹਜ਼ੂਰੀ ਰਾਗੀ ਦਰਬਾਰ ਸਾਹਿਬ ਜੀ, ਭਾਈ ਸਾਹਿਬ ਭਾਈ ਸਿੰਘ ਸਾਹਿਬ ਜੀ, ਸੁਲਤਾਨ ਸਿੰਘ ਜੀ, ਹਜ਼ੂਰੀ ਅਰਦਾਸੀ ਅਰਦਾਸੀਏ ਸਾਡੇ ਚਿੰਡਾ ਸਾਹਿਬ ਜੀ ਆਏ, ਢਾਡੀ ਸਿੰਘ ਬੇਅੰਤ ਸਿੰਘ ਸ਼ਹੀਦਾਂ ਪੰਥ ਸਰਪੰਚ ਸਾਰੀ ਸੰਗਤ, ਬਹੁਤ ਬਹੁਤ ਧੰਨਵਾਦ ਸਾਧ ਸਿੰਘ ਜੀ ਜਿਨ੍ਹਾਂ ਨੇ ਸਾਡੇ ਇਸ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਸਾਡੇ ਦੁੱਖ ਨੂੰ ਸਾਂਝਾ ਕੀਤਾ ਜੇ, ਬਹੁਤ ਬਹੁਤ ਧੰਨਵਾਦ, ਸਭ ਤੋਂ ਧੰਨਵਾਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ। ਆਓ ਫਤਿਹ ਸਾਂਝੀ ਕਰੀਏ, ਅਗਲਾ ਵਿਚਾਰ ਭਾਈ ਭਾਈ ਸਾਹਿਬ ਜੀ ਤੋਂ ਸ਼ਰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਗੁਰੂ ਦੀਆਂ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ ਨੇ, ਉਹ ਬੇਨਤੀ ਕਰ ਰਹੇ ਸਨ ਕਿ ਮਾਂ ਦਾ ਦੇਣ ਸੰਸਾਰ ਦੇ ਉੱਤਰ ਪਦੇ ਪੁੱਤਰ ਕਦੇ ਜ਼ਿੰਦਗੀ ਵਿੱਚ ਨਹੀਂ ਦੇ ਸਕਦਾ। ਸਤਿ ਸੰਗਤ ਜੀ, ਸੰਸਾਰ ਇੱਕ ਜਗਤ ਮੁਸਾਫਰਖਾਨਾ ਹੈ, ਇਸ ਮੁਸਾਫਰਖਾਨੇ ਵਿੱਚ ਆ ਕੇ ਜਿਹੜਾ ਕੋਈ ਚੰਗਾ ਕਰਮ ਕਰ ਜਾਵੇ ਦੁਨੀਆਂ ਦੇ ਲੋਕ ਉਹਨਾਂ ਨੂੰ ਰਹਿੰਦੀ ਦੁਨੀਆਂ ਤੱਕ ਯਾਦ ਕਰਦੇ ਨੇ। ਆਪਾਂ ਰਾਤ ਕੱਟਣ ਵਾਸਤੇ ਕਿਸੇ ਸਰਾਹ ਵਿੱਚ ਕਿਸੇ ਮੁਸਾਫਰਖਾਨੇ ਵਿੱਚ ਜਾਂਦੇ ਹਾਂ, ਰਾਤ ਠਹਿਰਦੇ ਹਾਂ, ਦਿਨੇ ਉੱਠਦੇ ਹਾਂ, ਕਮਰੇ ਦੀ ਸਫਾਈ ਕਰਕੇ ਧੂਫ ਬੱਤੀ ਲਾ ਕੇ ਬਿਸਤਰਾ ਵਿਛਾ ਕੇ ਜਾਂਦੇ ਹਾਂ, ਅਤੇ ਆਉਣ ਵਾਲਾ ਮੁਸਾਫਰ ਕਹਿੰਦਾ ਕਿ ਮੇਰੇ ਤੋਂ ਪਹਿਲਾਂ ਕਿੰਨਾ ਚੰਗਾ ਮੁਸਾਫਰ ਆਇਆ ਸੀ, ਜਿਹਨੇ ਕਮਰੇ ਵਿੱਚ ਚੰਗੀ ਸਫਾਈ ਕੀਤੀ ਹੈ, ਧੂਫ ਬੱਤੀ ਲਾਈ ਹੈ, ਚੰਗੀ ਤਸਵੀਰ ਲਾ ਕੇ ਗਿਆ, ਬਿਸਤਰਾ ਵਿਛਾ ਕੇ ਗਿਆ ਹੈ, ਅਤੇ ਜੇ ਕਮਰੇ ਦੇ ਵਿੱਚ ਕੋਈ ਗੰਦ ਪਾ ਕੇ ਮੁਸਾਫਰ ਚਲੇ ਜਾਵੇ, ਅਤੇ ਆਉਣ ਵਾਲਾ ਮੁਸਾਫਰ ਕਹਿੰਦਾ ਮੇਰੇ ਤੋਂ ਪਹਿਲਾਂ ਆਉਣ ਵਾਲਾ ਮੁਸਾਫਰ ਕਿੰਨਾ ਮਾੜਾ ਸੀ ਜਿਹਨੇ ਕਮਰੇ ਦੀ ਸਫਾਈ ਨਹੀਂ ਕੀਤੀ। ਮਾਤਾ ਜੀ, ਇਸ ਸੰਸਾਰ ਉੱਤੇ ਆਏ ਉਹਨਾਂ ਪਰਮਾਤਮਾ ਦਾ ਨਾਮ ਜਪਿਆ, ਆਪਣੇ ਪਰਿਵਾਰ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ, ਅਤੇ ਪਰਿਵਾਰ ਨੇ ਗੁਰੂ ਨਾਲ ਚਰਨਾਂ ਦੇ ਨਾਲ ਜੁੜ ਕੇ ਪਰਮਾਤਮਾ ਦਾ ਨਾਮ ਜਪਿਆ। ਉਹਨਾਂ ਦੇ ਪ੍ਰਥਾਏ ਸਰਦਾਰ ਕਾਲਜ ਸਿੰਘ ਜੀ ਆ ਸਿੱਖ ਸੰਗਤਾਂ ਨਾਲ ਕੁਝ ਵਿਚਾਰਾਂ ਸਾਂਝੀਆਂ ਕਰ ਰਹੇ ਸਨ। ਮੈਂ ਬੇਨਤੀ ਕਰਾਂਗਾ ਢਾਡੀ ਸਭਾ ਦੇ ਪ੍ਰਧਾਨ ਗਿਆਨੀ ਗੁਰਮੇਜ ਸਿੰਘ ਜੀ ਛੂਰਾ ਸਾਹਿਬ, ਉਹ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਣ ਵਾਸਤੇ ਢਾਡੀ ਸਭਾ ਵੱਲੋਂ ਗੁਰੂ ਕੇ ਪਾਵਨ ਦਰਬਾਰ ਅੰਦਰ ਪਹੁੰਚੇ ਹੋਏ ਨੇ, ਚੰਦ ਸ਼ਬਦ ਆਪ ਗੁਰੂ ਦੀਆਂ ਸਿੱਖ ਸੰਗਤਾਂ ਨਾਲ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਅਤਿ ਸਤਿਕਾਰਯੋਗ ਗਿਆ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਹਲਕਾ ਅਜਨਾਲੇ ਦੇ ਸਾਬਕਾ ਵਿਧਾਇਕ ਆ ਸਿੱਖ ਸੰਗਤਾਂ ਨਾਲ ਵਿਛੜੀ ਰੂਹ ਦੀ ਬਾਬਤ, ਇਸ ਪਰਿਵਾਰ ਦੀ ਬਾਬਤ ਆ ਸਿੱਖ ਸੰਗਤਾਂ ਨਾਲ ਚੰਦ ਵਿਚਾਰ ਸਾਂਝੇ ਕਰਨਗੇ। ਉਹ ਸਰਵਣ ਕਰੀਏ ਹੁਣ ਢਾਡੀ ਸਭਾ ਦੇ ਪ੍ਰਧਾਨ ਗਿਆਨੀ ਗੁਰਮੇਜ ਸਿੰਘ ਜੀ ਛੂਰਾ ਸਾਹਿਬ ਚੰਦ ਸ਼ਬਦ ਆ ਸੰਗਤਾਂ ਨਾਲ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੇ ਸਾਂਝੀਵਾਲਤਾ ਦੇ ਉਪਦੇਸ਼ਕ, ਦਸਾਂ ਪਾਤਸ਼ਾਹਾਂ ਦੇ ਸਰੋਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਖਾਲਸਾ ਜੀ ਸਜੇ ਹੋਏ, ਕਰੋ ਰਸਨਾ ਪਵਿੱਤਰ ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ 'ਤੇ ਵਿਛੋੜੇ ਬੜੇ ਕਿਸਮ ਦੇ ਆ, ਪਰ ਸਭ ਤੋਂ ਜ਼ਿਆਦਾ ਵਿਛੋੜਾ ਜਿਹੜਾ ਹੈ ਉਹ ਮੌਤ ਦੇ ਜ਼ਰੀਏ ਹੁੰਦਾ। ਕੋਈ ਪਰਦੇਸ਼ 'ਚ ਗਿਆ ਹੈ, ਕੋਈ ਹੋਰ ਕਿਤੇ ਦੂਰ ਦੁਰਾਡੇ ਗਿਆ ਹੈ, ਕਿਸੇ ਕਾਰਨ ਕਾਨੂੰਨੀ ਤੌਰ 'ਤੇ ਕੋਈ ਅੱਖਾਂ ਤੋਂ ਦੂਰ ਹੋ ਗਿਆ ਹੈ, ਵਿਛੋੜੇ ਤਾਂ ਉਹ ਵੀ ਨੇ, ਪਰ ਉਹਨਾਂ ਵਿਛੋੜਿਆਂ ਵਿੱਚ ਆਸ ਹੁੰਦੀ ਹੈ ਫਿਰ ਮਨੁੱਖ ਮਿਲੇਗਾ। ਮੌਤ ਦਾ ਪਾਇਆ ਹੋਇਆ ਵਿਛੋੜਾ ਮਿਲਾਪ ਦੀਆਂ ਸਾਰੀਆਂ ਹੱਦਾਂ ਖਤਮ ਕਰ ਦਿੰਦਾ, ਪਰ ਜੋ ਵਿਛੋੜਾ ਮਾਤਾ ਦਾ ਹੁੰਦਾ ਹੈ ਇਹਦੀ ਵਿਆਖਿਆ ਕਰਨੀ ਅਤ ਕਥਨੀ ਹੈ।
ਬੱਚੇ ਦੀ ਬਾਬਤ ਮਾਂ ਨੂੰ ਪੁੱਛਿਆ ਜਾਏ ਕਿ ਉਹ ਕਿਹੜੀਆਂ ਹਾਲਾਤਾਂ ਦੇ ਵਿੱਚ ਉਹਦੀ ਪਾਲਣਾ ਕਰਦੀ ਹੈ। ਤੇ ਫਿਰ ਜਦੋਂ ਐਸੀ ਮਾਂ ਦਾ ਵਿਛੋੜਾ ਪੈ ਜਾਂਦਾ ਹੈ, ਉਹਨਾਂ ਲੋਕਾਂ ਨੂੰ ਪੁੱਛਿਆ ਜਾਏ ਕਿ ਮਾਂ ਦੀ ਦੇਣ ਜ਼ਿੰਦਗੀ ਦੇ ਵਿੱਚ ਕਿੱਡੀ ਵੱਡੀ ਹੈ। ਫਰੀਦ ਦੀ ਮਾਂ ਨੇ ਆਪਣੇ ਪੁੱਤਰ ਨੂੰ ਐਸੀ ਸਿੱਖਿਆ ਦਿੱਤੀ ਦੁਨੀਆਂ ਤੇ ਪੂਜਣ ਵਾਸਤੇ ਸਦੀਵੀ ਸੰਸਾਰ ਤੱਕ ਉਹ ਜਿੰਦਾ ਹੈ। ਮਾਤਾ ਜੀ ਵਾਸਤੇ, ਮਾਤਾ ਮਨਜੀਤ ਕੌਰ ਜੀ ਵਾਸਤੇ ਸਰਦਾਰ ਕੋਟਲਾ ਸਾਹਿਬ ਬਹੁਤ ਕੁਛ ਕਹਿ ਗਏ। ਇੱਕ ਗੱਲ ਉਹਨਾਂ ਦੀ ਜੋ ਬੜੀ ਅਹਿਮ ਹੈ ਮਾਤਾ ਦੇ ਬਾਬਤ, ਕਿ ਮੇਰੇ ਛੋਟੇ ਵੀਰ ਸਰਦਾਰ ਗੁਰਮੇਲ ਸਿੰਘ ਜੀ ਬੀਏ ਵਾਸਤੇ ਜੋ ਕੁਛ ਕਿਹਾ ਹੈ ਮਾਤਾ ਦੀ ਸਿੱਖਿਆ, ਮੈਂ ਸਮਝਦਾ ਹਾਂ ਕਿ ਮਾਤਾ ਨੇ ਆਪਣੇ ਜੀਵਨ ਦਾ ਨਿਚੋੜ ਜਿਹੜਾ ਆਪਣੇ ਸ਼ਬਦਾਂ ਰਾਹੀਂ, ਆਪਣੇ ਵਿਚਾਰ ਰਾਹੀਂ ਇਸ ਲੜਕੇ ਦੀ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਕਰ ਦਿੱਤਾ। ਔਰ ਸਭ ਤੋਂ ਸਫਲਤਾ ਜਿਹੜੀ ਉਸ ਮਾਤਾ ਦੀ ਇਸ ਉਹਦੇ ਲੜਕੇ ਵਾਸਤੇ ਹੈ ਕਿ ਲੜਕੇ ਤੋਂ ਮਾਤਾ ਦੀ ਸਫਲਤਾ ਦਾ ਪ੍ਰਗਟਾਵਾ ਜਿਹੜਾ ਉਹ ਹੁੰਦਾ। ਤੁਸੀਂ ਸਾਰੇ ਜਾਣਦੇ ਹੋ ਜਦੋਂ ਗੁਰਮੇਲ ਸਿੰਘ ਜੀ ਬੀਏ ਸਟੇਜ ਤੇ ਬੋਲਦੇ ਨੇ ਤੁਰੇ ਜਾਂਦੇ ਵੀ ਖਲੋ ਕੇ ਸੁਣਦੇ। ਇਹ ਦੇਣ ਕਿਹਦੀ ਹੈ? ਉਸ ਮਾਤਾ ਦੀ ਜਿਸ ਨੂੰ ਅਸੀਂ ਆਪਣੀ ਜ਼ਿੰਦਗੀ ਦੀਆਂ ਕੁਝ ਵਿਚਾਰਾਂ ਜਿਹੜੀਆਂ ਹੈ ਉਹ ਕਹਿਣ ਤੇ ਸੁਣਨ ਵਾਸਤੇ ਆਏ, ਨਾਲ ਨਾਲ ਅਰਦਾਸ ਕਰਨ ਆਏ ਆ ਸਤਿਗੁਰੂ ਦੇ ਚਰਨਾਂ ਚ, ਪਾਤਸ਼ਾਹ ਏਡੀ ਵੱਡੀ ਸਫਲਤਾ ਜੇ ਮਾਤਾ ਦੀ ਜ਼ਿੰਦਗੀ ਵਿੱਚ ਤੁਸੀਂ ਬਖਸ਼ਿਸ਼ ਕਰਕੇ ਉਹਨਾਂ ਦੇ ਬੇਟਿਆਂ ਨੂੰ ਇਹੋ ਜਿਹਾ ਜੀਵਨ ਦਿੱਤਾ ਹੈ, ਤੇ ਫਿਰ ਸਾਡੀ ਇੱਕ ਅਰਦਾਸ ਹੈ ਸੱਚੇ ਪਾਤਸ਼ਾਹ ਆਵਾ ਗਾਉਣ ਤੋਂ ਰਹਿਤ ਕਰ ਦੇ। ਨਰ ਅਚੇਤ ਪਾਪ ਤੇ ਡਰ ਰਹੇ, ਇਨਸਾਨ ਪਾਪ ਕਰਦਾ ਆਪਣੀ ਜ਼ਿੰਦਗੀ ਦੇ ਵਿੱਚ, ਉਹ ਸਮਝਦਾ ਨਹੀਂ ਮੇਰੇ ਕੋਲੋਂ ਪਾਪ ਹੋ ਗਿਆ ਹੈ। ਤੇ ਕਈ ਵਾਰ ਇਹ ਵੀ ਨਹੀਂ ਜ਼ਿੰਦਗੀ ਦੇ ਵਿੱਚ ਹੁੰਦਾ ਕਿ ਕੋਈ ਆਦਮੀ ਕਿਸੇ ਵਾਸਤੇ ਕੋਈ ਮਚਾੜੀ ਮਾੜੀ ਵਿਚਾਰ ਰੱਖਦਾ ਹੋਵੇ, ਅਚਨਚੇਤ ਹੀ ਉਹਦੇ ਕੋਲੋਂ ਐਸੀ ਗਲਤੀ ਹੋ ਜਾਏ ਤੇ ਪਾਤਸ਼ਾਹ ਕਹਿੰਦੇ ਉਹਦੇ ਤੋਂ ਵੀ ਡਰ। ਇਸ ਵਾਸਤੇ ਅਸੀਂ ਸਾਰੇ ਅਰਦਾਸ ਕਰਦੇ ਹਾਂ। ਇਹ ਮਾਤਾ ਬਣ ਕੇ ਆਪਣਾ ਜੀਵਨ ਸਫਲਾ ਕਰਕੇ ਗਈ ਹੈ, ਇਹ ਪਤਨੀ ਬਣ ਕੇ ਆਪਣਾ ਜੀਵਨ ਸਫਲਾ ਕਰਕੇ ਗਈ ਹੈ, ਇਹ ਤੋਂ ਪਿੱਛੇ ਜੇ ਚਲੇ ਜਾਈਏ ਤਾਂ ਬੇਟੀ ਬਣ ਕੇ ਵੀ ਆਪਣਾ ਸਫਲ ਜੀਵਨ ਕੀਤਾ ਹੈ। ਮੈਂ ਅੱਜ ਦੇ ਜ਼ਮਾਨੇ ਨੂੰ ਬੇਨਤੀ ਕਰਾਂਗਾ, ਸੱਜਣੋ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਮਾਤਾ ਦੀ ਦੇਣ ਸੰਸਾਰ ਤੇ ਜਿਤਨੀ ਵੱਡੀ ਏਡੀ ਹੋਰ ਕੋਈ ਦੁਨੀਆਂ ਤੇ ਦਾਤ ਨਹੀਂ, ਪਰ ਜੇ ਮਾਤਾ ਬਣਨ ਤੋਂ ਪਹਿਲਾਂ ਇਸ ਸੰਸਾਰ ਤੇ ਆਉਣ ਤੋਂ ਪਹਿਲਾਂ ਉਹਦਾ ਕਹਾਣ ਹੋ ਜਾਂਦਾ ਤੇ ਇਹਦੋਂ ਵੱਡਾ ਪਾਪ ਵੀ ਨਹੀਂ ਜਾਏਗਾ, ਇਹਦੋਂ ਵੱਡਾ ਕੋਈ ਪਾਪ ਨਹੀਂ। ਇਸ ਵਾਸਤੇ ਇਸ ਜ਼ਮਾਨੇ ਨੂੰ, ਇਸ ਸਮੇਂ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਤਾਂ ਕਿ ਬੱਚੀ ਇਸ ਸੰਸਾਰ ਤੇ ਆਣ ਕੇ ਜੋ ਸੰਸਾਰ ਨੂੰ ਸੇਧ ਦੇ ਸਕਦੀ ਔਰਤ, ਦੁਨੀਆਂ ਤੇ ਕੋਈ ਤਗੜੇ ਤਗੜੇ ਵਿਦਵਾਨ ਜਿਹੜੇ ਆ ਉਹ ਵੀ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਮਾਂ ਕੋਲੋਂ ਪ੍ਰਾਪਤ ਕੀਤਾ ਹੁੰਦਾ ਹੈ।
ਜੀਵਨ ਜੇ ਕਿਸੇ ਨੂੰ ਮਿਲ ਗਿਆ ਤੇ ਸਮਝ ਲਓ ਇਹਨੂੰ ਵੱਡਾ ਸੰਸਾਰ ਤੇ ਹੋਰ ਮਾਂ ਦਾ ਪਾਰਕਾਰ ਕੋਈ ਨਹੀਂ ਹੈ। ਮੈਂ ਅੱਜ ਇਸ ਪਰਿਵਾਰ ਨੂੰ ਬਹਿ ਹੋਏ ਪਏ ਘਾਟੇ ਦੇ ਵਿੱਚ ਆਪਣੀ ਸਾਰੀ ਜਥੇਬੰਦੀ ਵੱਲੋਂ ਸ਼ਾਮਿਲ ਹੋ ਕੇ ਅਰਦਾਸ ਕਰਦਾ ਸਤਿਗੁਰੂ ਦੇ ਚਰਨਾਂ 'ਚ। ਸਤਿਗੁਰੂ ਜੀ, ਵਿਦਵਾਨਾਂ ਨੇ ਬੜਾ ਕੁਛ ਲਿਖਿਆ ਹੈ ਮਾਵਾਂ ਵਾਸਤੇ, ਮੋਹਨ ਸਿੰਘ ਦੇ ਚੰਦ ਲਫ਼ਜ਼ ਆਪ ਨੇ ਸੁਣਿਆ ਕੋਟਲਾ ਸਾਹਿਬ ਕੋਲੋਂ। ਦਲੀਲ ਦਿੰਦਾ ਵਿਦਵਾਨ ਲਿਖਦਾ ਹੋਇਆ, ਕਹਿੰਦਾ ਸੰਸਾਰ ਦੇ ਵਿੱਚ ਜੇ ਵੇਖਿਆ ਝਾਤੀ ਮਾਰ ਕੇ ਉਸ ਭਗਵਾਨ ਨੇ ਤੇ ਉਹਨੇ ਕਿਹਾ ਮੈਂ ਵੀ ਛਾਂ ਇੱਕ ਬਣਾਉਣੀ ਹੈ, ਬੂਟਾ ਬਣਾਉਣਾ ਹੈ, ਪਰ ਝਾਤੀ ਮਾਰੀ ਕਹਿਣ ਲੱਗਾ ਮਾਂ ਵਰਗਾ ਲਾਇਆ ਹੋਇਆ ਬੂਟਾ ਜਿਹੜਾ ਹੈ ਇਹਦੂ ਵੱਡਾ ਸਵਰਗ ਮੇਰੇ ਕੋਲੋਂ ਵੀ ਨਹੀਂ ਬਣਨਾ, ਇਹਦੂ ਵੱਡਾ ਸਵਰਗ ਨਹੀਂ ਬਣਨਾ। ਇਸ ਵਾਸਤੇ ਮਾਂ ਤਾਂ ਹੀ ਬਣੇਗੀ ਜੇ ਉਹਨੂੰ ਸੰਸਾਰ ਤੇ ਆਉਣ ਵਾਸਤੇ ਆਪਾਂ ਇਜਾਜ਼ਤ ਦਿਆਂਗੇ ਤਾਂ। ਆਉਣ ਵਾਲਾ ਸੰਸਾਰ ਤੇ ਉਸ ਭਗਵਾਨ ਦੇ ਬਖਸ਼ੇ ਹੋਏ ਖਜ਼ਾਨਿਆਂ ਵਿੱਚੋਂ ਪਹਿਲਾਂ ਉਹ ਪ੍ਰਵਾਨ ਕਰਵਾ ਕੇ ਫਿਰ ਸੰਸਾਰ ਤੇ ਆਉਂਦਾ ਹੈ। ਬਾਦਸ਼ਾਹ ਨੇ ਕਿਹਾ ਹੈ ਪਹਿਲੇ ਦੇਤਾ ਰਿਜ਼ਕ ਸੰਭਾਹਾ, ਪਿੱਛੋਂ ਦੇਤਾ ਹੈ ਜੰਤ ਉਪਾਹਾ। ਫਿਰ ਸਾਨੂੰ ਸਿਫਰ ਫਿਕਰ ਕਰਦਾ ਹੈ, ਫਿਕਰ ਸਾਨੂੰ ਆਪਣੇ ਲਾਲਚ ਦਾ ਹੈ, ਆਪਣੀ ਕਮਜ਼ੋਰੀ ਦਾ ਹੈ, ਤੇ ਇਹ ਕਮਜ਼ੋਰੀਆਂ ਉਦੋਂ ਇਨਸਾਨ 'ਚ ਆਉਂਦੀਆਂ ਜਦੋਂ ਉਹਦੇ ਅੰਦਰ ਲਾਲਚ ਹੋਵੇ, ਜਦੋਂ ਬੇਈਮਾਨੀ ਹੋਵੇ, ਜਦੋਂ ਧੋਖਾ ਹੋਵੇ, ਜਦੋਂ ਫਰੇਬ ਹੋਵੇ, ਉਦੋਂ ਇਹ ਆਉਂਦੀ ਹੈ ਗੱਲ। ਸੱਜਣੋ, ਗੁਰੂ ਦੀਆਂ ਖੁਸ਼ੀਆਂ ਇਸੇ ਵਿੱਚ ਹੀ ਨੇ। ਪਾਤਸ਼ਾਹ ਨੇ ਕਿਹਾ ਹੈ ਮਾਤਾ ਧਰਤ ਮਹਾਤ, ਆਹ ਗੱਲ ਕੀ ਕੇ ਖਿਮਾ ਚਾਹਾਂਗਾ, ਧਰਤੀ ਦਾ ਕਿੱਡਾ ਵੱਡਾ ਪਰਉਪਕਾਰ ਹੈ, ਤੁਸੀਂ ਜਿੱਥੇ ਮਰਜ਼ੀ ਇਹਦੇ ਉੱਤੇ ਗੰਦ ਸੁੱਟੀ ਜਾਓ, ਇਹਨੂੰ ਵਾਹੀ ਜਾਓ, ਇਹਦੇ ਵਿੱਚ ਬੋਰ ਕਰੀ ਜਾਓ, ਇਹਦੇ ਵਿੱਚ ਤੁਸੀਂ ਵੱਡੇ ਵੱਡੇ ਸੂਏ ਤੇ ਨਹਿਰਾਂ ਕੱਢੀ ਜਾਓ। ਕਦੀ ਸੀ ਕੀਤੀ ਹੈ ਧਰਤੀ ਨੇ? ਨਹੀਂ ਕੀਤੀ। ਤੇ ਜਦੋਂ ਮਾਂ ਦੀ ਗੋਦ ਵਿੱਚ ਬੈਠਾ ਹੋਇਆ ਪੁੱਤ ਖੇਡਦਾ ਹੋਇਆ ਕਦੀ ਉਹਦੇ ਵਾਲਾਂ ਨੂੰ ਵੀ ਹੱਥ ਪਾ ਲੈਂਦਾ ਹੈ? ਤੇ ਵੇਖਣ ਵਾਲਾ ਤੇ ਕਹਿੰਦਾ ਸ਼ਾਇਦ ਮੁੰਡਾ ਜਿਹੜਾ ਹੈ ਠੀਕ ਨਹੀਂ ਕਰ ਰਿਹਾ, ਪਰ ਮਾਂ ਦਾ ਦਿਲ ਉਦੋਂ ਬੜਾ ਖੁਸ਼ ਹੁੰਦਾ ਹੈ। ਆ ਬੈਠੀਆਂ ਮੇਰੀਆਂ ਭੈਣਾਂ, ਇਹ ਗੱਲ ਇਹਨਾਂ ਦੇ ਤਜਰਬੇ 'ਚ ਆ, ਸਾਡੇ ਸਿਰਫ ਕਹਿਣ ਦੀ ਗੱਲ ਹੈ। ਮਾਂ ਦਾ ਦਿਲ ਉਦੋਂ ਖੁਸ਼ ਹੁੰਦਾ ਹੈ ਤੇ ਫਿਰ ਐਡੀ ਵੱਡੀ ਜਿਗਰੇ ਵਾਲੀ ਮਾਂ ਸੰਸਾਰ ਤੇ ਆਪਣੇ ਆਪ ਨੂੰ ਗਿੱਲੇ ਥਾਂ ਪੈਕੇ ਉਹਨੂੰ ਸੁੱਕੇ ਥਾਂ ਰੱਖਦੀ ਹੈ ਤੇ ਫਿਰ ਆਪਣੀ ਰੋਟੀ ਦੀ ਕੋਈ ਪਰਵਾਹ ਨਹੀਂ, ਬੱਚੇ ਦੀ ਜ਼ਿੰਦਗੀ ਦੀ, ਬੱਚੇ ਦੀ ਭੁੱਖ ਦੀ, ਬੱਚੇ ਦੀ ਪਿਆਸ ਦੀ ਜੇ ਕੋਈ ਚਿੰਤਾ ਹੈ ਤੇ ਉਹ ਮਾਂ ਨੂੰ। ਇਸ ਵਾਸਤੇ ਅੱਜ ਮਾਂ ਦਾ ਵਿਛੋੜਾ ਜੋ ਪਿਆ ਹੈ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਬੜਾ ਦੁਖਦਾਈ। ਪਰ ਸੱਜਣੋ, ਜਿਸ ਠਾਕਰ ਸਿਓ ਨਾ ਹੀ ਚਾਰਾ, ਤਾਂ ਕੋ ਕੀਜੇ ਸਾਧ ਨਮਸਕਾਰਾ। ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ, ਸਾਡੀ ਪਾਤਸ਼ਾਹ ਮਿਹਰ ਕਰੋ, ਦਇਆ ਕਰੋ, ਐਸੀਆਂ ਮਾਤਾਵਾਂ ਆਪ ਸੰਸਾਰ 'ਤੇ ਭੇਜਦੇ ਜੇ ਤੇ ਸੰਸਾਰ ਇਹ ਚੱਲਦਾ ਰਹਿੰਦਾ ਹੈ। ਇਸ ਨੂੰ ਚੱਲਦਾ ਰੱਖਣ ਵਾਸਤੇ ਪਾਤਸ਼ਾਹ ਇਸ ਪਰਿਵਾਰ ਨੂੰ ਵੀ ਹੌਸਲਾ ਦਿਓ, ਜਿਹਦੀ ਆਜ ਸੁਭਾਗੀ ਮਾਂ ਵਿਛੜ ਗਈ, ਮਾਂ ਨਹੀਂ ਮੁੜ ਕੇ ਮਿਲਣੀ। ਸੱਜਣ ਮਿੱਤਰ,
ਰਿਸ਼ਤੇਦਾਰ ਦੌਲਤ ਇੱਜ਼ਤ ਮਿਲ ਜਾਏਗੀ, ਮਾਂ ਨਹੀਂ ਮਿਲਣੀ। ਅਰਦਾਸ ਸੱਚੀ ਪਾਤਸ਼ਾਹ ਚਰਨਾਂ 'ਚ ਕਿ ਮਾਂ ਦਾ ਦੁੱਖ ਜਿਹਨੂੰ ਮਾਂ ਦਾ ਵਿਛੋੜਾ ਪਿਆ ਨਾ, ਜਿਹਨੇ ਅਨੁਭਵ ਕੀਤਾ ਕਿ ਮੇਰੀ ਮਾਂ ਵਿਛੜ ਗਈ ਹੈ ਮਿਲਣੀ ਨਹੀਂ, ਉਹਦੇ ਕੋਲੋਂ ਦੱਸਿਆ ਵੀ ਨਹੀਂ ਜਾਂਦਾ ਕਿ ਮੈਂ ਦੁਖੀ ਕਿੰਨਾ ਕਿ। ਇਸ ਹਾਲਤ ਸੱਜਣ ਅਰਦਾਸ ਪਾਤਸ਼ਾਹ ਜੇ ਮਾਂ ਨੂੰ ਵਿਛੋੜਿਆ ਹੀ, ਫਿਰ ਜਿਹੋ ਜਿਹਾ ਸੰਸਾਰ ਤੇ ਸਵਰਗ ਇਹਨੇ ਸਾਡੇ ਲਈ ਪੈਦਾ ਕੀਤਾ ਸੱਚੇ ਪਾਤਸ਼ਾਹ, ਇਹਦੇ ਲਈ ਵੀ ਸਵਰਗ ਤੂੰ ਪੈਦਾ ਕਰਨਾ ਅੱਗੇ ਜਿੱਥੇ ਤੂੰ ਖੜਿਆ। ਤੇ ਸਾਨੂੰ ਆਸ ਹੈ ਸਤਿਗੁਰੂ ਜੀ ਸਾਡੀ ਬੇਨਤੀ ਪ੍ਰਵਾਨ ਕਰਨਗੇ। ਦਿਲੋਂ ਮੁਹੱਬਤ ਜਿੰਨ ਸਹੀ ਸੱਚਿਆ, ਦਿਲੋਂ ਅਰਦਾਸ ਕਰਕੇ ਅੱਜ ਜਦੋਂ ਤੁਰਾਂਗੇ ਤੇ ਸਾਨੂੰ ਵਿਸ਼ਵਾਸ ਹੈ ਸਤਿਗੁਰੂ ਸਾਡੀ ਅਰਦਾਸ ਪ੍ਰਵਾਨ ਕਰੇਗਾ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਤੇ ਜਨ ਬਣਨ ਦੀ ਸ਼ਕਤੀ ਸਤਿਗੁਰੂ ਬਖਸ਼ਣ ਤੇ ਫਿਰ ਸਾਡੀਆਂ ਅਰਦਾਸਾਂ ਪੂਰੀਆਂ ਹੋਣ। ਇਹ ਕੁਝ ਕਹਿੰਦਾ ਹੋਇਆ ਇੱਥੇ ਮਾਤਾ ਖਾਸਤਕਾਰ ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਭਾ ਦੇ ਪ੍ਰਧਾਨ ਜਿਨ੍ਹਾਂ ਨੇ ਭਾਵੁਕ ਹੋ ਕੇ ਆਸੇ ਸੰਗਤਾਂ ਦੇ ਨਾਲ ਕੁਝ ਸ਼ਬਦ ਸਾਂਝੇ ਕੀਤੇ ਨੇ, ਤਹਿ ਦਿਲੋਂ ਧੰਨਵਾਦ ਦੇ ਬੋਲਣ ਵਾਲੇ ਬੁਲਾਰੇ ਤੇ ਬਹੁਤ ਪਰ ਸਮੇਂ ਦੀ ਘਾਟ ਹੈ ਜਿਨ੍ਹਾਂ ਵਿੱਚ ਪਹੁੰਚੇ, ਤੇ ਸਤਿਕਾਰ ਯੋਗ ਗਿਆਨੀ ਬਲਦੇਵ ਸਿੰਘ ਜੀ ਬਲੱਗਣ ਸਾਹਿਬ, ਗਿਆਨੀ ਵਿਛੋਵਾ ਸਾਹਿਬ ਜੀ ਢਾਡੀ ਜਥਾ, ਬੇਬੇ ਬਲਵਿੰਦਰ ਕੌਰ ਜੀ ਵਿਛੋਏ ਵਾਲੇ ਦਾ ਢਾਡੀ ਜਥਾ ਵੀ ਆਸਿਕ ਸੰਗਤਾਂ ਦੇ ਵਿੱਚ ਪਹੁੰਚੇ ਤੇ ਸਤਿਕਾਰਯੋਗ ਸਰਦਾਰ ਮੰਗਲ ਸਿੰਘ ਜੀ ਅਜਨਾਲੇ ਵਾਲੇ ਬਹੁਤ ਬੁਲਾਰੇ ਨੇ ਜਿਨ੍ਹਾਂ ਨੇ ਆਸਿਕ ਸੰਗਤਾਂ ਦੇ ਦਰਸ਼ਨ ਦਾਰੇ ਕਰਨੇ ਸਨ, ਪਰ ਸਮੇਂ ਦੀ ਘਾਟ ਹੋਣ ਕਰਕੇ ਸਾਰਿਆਂ ਨੂੰ ਨਹੀਂ ਬੁਲਾ ਸਕੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸਰਦਾਰ ਗਿਆਨੀ ਬਲਦੇਵ ਗਿਆਨੀ ਗੁਰਮੇਜ ਸਿੰਘ ਜੀ ਬੀਏ ਸਾਹਿਬ ਉਹਨਾਂ ਵੱਲੋਂ ਕੋਈ ਇੱਥੇ ਸਾਰੇ ਘਰ ਦੇ ਘਰੇਲੂ ਕੰਮ ਛੱਡ ਕੇ ਪਹੁੰਚੇ ਹੋਏ, ਉਹਨਾਂ ਨੂੰ ਬੇਨਤੀ ਕਰਾਂਗਾ ਤੇ ਸਤਿਕਾਰਯੋਗ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਸਾਹਿਬ ਹਲਕਾ ਅਜਨਾਲੇ ਤੋਂ ਸਾਬਕਾ MLA ਸਾਹਿਬ, ਜਿਨ੍ਹਾਂ ਦਾ ਇਸ ਪਰਿਵਾਰ ਦੇ ਨਾਲ ਦਿਲੀ ਪਿਆਰ ਇਹ ਸੁਨੇਹ ਰੱਖਦੇ ਨੇ, ਰਜ਼ੇਵਿਆਂ ਭਰੀ ਜ਼ਿੰਦਗੀ ਵਿੱਚ ਉਹ ਸਮਾਂ ਕੱਢ ਕੇ ਵਿਛੜੀ ਹੋਈ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਗੁਰੂ ਕੇ ਪਾਵਨ ਦਰਬਾਰ ਅੰਦਰ ਪਹੁੰਚੇ ਹੋਏ ਨੇ। ਔਰ ਚੰਦ ਸ਼ਬਦ ਅਤੇ ਸਤਿਕਾਰਯੋਗ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਸਾਹਿਬ ਉਹਨਾਂ ਦੇ ਕੋਲੋਂ ਵਿਛੜੀ ਰੂਹ ਦੇ ਬਾਬਤ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਮਾਤਾ ਮਨਜੀਤ ਕੌਰ ਜੀ ਦੇ ਅੰਤਿਮ ਅਰਦਾਸ 'ਚ ਇਕੱਤਰ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਸਤਿਕਾਰ ਨਾਲ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਹੀ ਫਰਮਾਨ ਆ, ਮਰਨ ਲਿਖਾਏ ਮੰਡਲ ਮੇ ਹੈ, ਜੋ ਆਇਆ ਸੋ 84 ਸਭ ਦੀ ਆਈ ਵਾਰੀ ਹੈ। ਇੱਥੇ ਪ੍ਰਧਾਨ ਜੀ ਸ਼ੂਰਾ ਸਾਹਿਬ ਪਹਿਲਾਂ ਵੀ ਕੋਟਲਾ ਸਾਹਿਬ ਬੋਲ ਕੇ ਗਏ ਨੇ ਮਾਂ ਬਾਰੇ, ਪਰ ਜੇ ਆਪਾਂ ਇੱਥੇ ਇਸ ਸੰਸਾਰ 'ਚ ਮਾਂ ਦੇ ਰੁਤਬੇ ਦੀ ਗੱਲ ਕਰੀਏ ਤੇ ਜੇ ਮੈਂ ਆਪਣੀ ਉਮਰ ਦੀ ਗੱਲ ਕਰਾਂ ਤੇ ਸ਼ਰਧਾਂਜਲੀ ਕੁਝ ਆ ਮਜ਼ਾਕ ਹੈ ਮੇਰੇ ਜੀ, ਕਿਉਂਕਿ ਮੈਂ ਹਮੇਸ਼ਾ ਹੀ ਪੁੱਤ ਮਾਵਾਂ ਤੋਂ ਅਸੀਸਾਂ ਰਹਿਮਤਾਂ ਤੇ ਬਖਸ਼ੀਆਂ ਲੈਂਦੇ ਹੁੰਦੇ, ਕੋਈ ਸ਼ਰਧਾਂਜਲੀ ਨਹੀਂ ਦਿੰਦੇ ਹੁੰਦੇ ਪੁੱਤ। ਮੇਰੀ ਤੇ ਸਾਹਿਬ ਗੁਰਮੇਜ ਸਿੰਘ BA ਸਾਹਿਬ ਨਾਲੋਂ ਵੀ ਬੜੀ ਛੋਟੀ ਉਮਰ ਹੈ, ਪੁੱਤਾਂ ਉੱਥਾਂ ਬਰਾਬਰ ਆ ਸ਼ਰਧਾਂਜਲੀਆਂ ਦੇ, ਉਹਨਾਂ ਨੂੰ ਦੇਈਦੇ ਜਿਹੜੇ ਆਪਣੇ ਤੋਂ ਬਰਾਬਰ ਦੇ ਹਾਣ ਦੇ ਜਾਂ ਆਪਣੇ ਹਮ ਉਮਰ ਹੋਣ, ਮਾਵਾਂ ਤੋਂ ਤਾਂ ਹਮੇਸ਼ਾ ਰਹਿਮਤਾਂ ਬਖਸ਼ੀਆਂ ਤੇ ਉਹਦੀਆਂ ਹਮੇਸ਼ਾ ਹੀ ਸ਼ੀਦਵਾ ਲਈਦਾ ਹੈ। ਖਾਲਸਾ ਜੀ
ਜਿੱਥੇ ਮਾਂ ਦੀ ਗੱਲ ਆ ਇਹ ਤੇ ਕਦੀ ਘਾਟਾ ਪੂਰਾ ਹੋ ਨਹੀਂ ਸਕਦਾ। ਕਿਸੇ ਇਤਿਹਾਸਕਾਰ ਨੇ ਵੀ ਆਖਿਆ ਆ ਕਿ ਅਕਬਰ ਬਾਦਸ਼ਾਹ ਹਿੰਦੁਸਤਾਨ ਦਾ ਤੇ ਮਾਂ ਉਹਦੀ ਜਦੋਂ ਸਵਰਗਵਾਸ ਹੋਈ ਤੇ ਜਦੋਂ ਉਹਦਾ ਲੈ ਕੇ ਚੱਲੇ ਉਹਨੂੰ ਤੇ ਅਕਬਰ ਬਾਦਸ਼ਾਹ ਦੇ ਅੱਖਾਂ 'ਚ ਹੰਝੂ ਆ ਗਏ ਤੇ ਜਿਹੜੇ ਉਹਦੇ ਵਜ਼ੀਰ ਸੀ ਅਹਿਲਕਾਰ ਸਨ ਉਹਨਾਂ ਨੇ ਅਕਬਰ ਬਾਦਸ਼ਾਹ ਨੂੰ ਸਵਾਲ ਕੀਤਾ, ਬਾਦਸ਼ਾਹ ਸਲਾਮਤ ਤੁਸੀਂ ਹਿੰਦੁਸਤਾਨ ਦੇ ਬਾਦਸ਼ਾਹ ਜੇ ਤੁਹਾਡਾ ਸਾਰੀ ਕਾਇਨਾਤ ਜਿਹੜਾ ਧਰਤੀ ਦਾ ਤੁਹਾਡਾ ਰਾਜ ਪਾ ਗਿਆ ਤੇ ਤੁਹਾਡੇ ਅੱਖਾਂ 'ਚ ਅਥਰੂ ਕਿਉਂ ਆਉਂਦੇ ਪਏ? ਤੇ ਅੱਗੋਂ ਅਕਬਰ ਬਾਦਸ਼ਾਹ ਨੇ ਆਪਣੇ ਅਹਿਲਕਾਰਾਂ ਵਜ਼ੀਰਾਂ ਨੂੰ ਜਵਾਬ ਦਿੱਤਾ ਕਿ ਹਿੰਦੁਸਤਾਨ 'ਚ ਸਾਰੇ ਮੇਰੀ ਖੁਦਾਮਸ ਕਰਦੇ ਆ, ਮੇਰੇ ਥੱਲੇ ਝੁਕਦੇ ਨੇ, ਮੇਰੇ ਥੱਲੇ ਸਿਰ ਨਵਾਉਂਦੇ ਨੇ, ਪਰ ਮੈਨੂੰ ਵੇਹ ਅਕਬਰਾ ਕਹਿਣ ਵਾਲੀ ਸਿਰਫ ਮੇਰੀ ਇੱਕ ਮਾਂ ਸੀ ਜਿਹੜਾ ਮੈਨੂੰ ਵੇਹ ਅਕਬਰਾ ਕਹਿ ਕੇ ਬੁਲਾਉਂਦੀ, ਭਾਵੇਂ ਮੈਂ ਹਿੰਦੁਸਤਾਨ ਦਾ ਬਾਦਸ਼ਾਹ। ਇਹ ਜਿਹੜੀਆਂ ਗੱਲਾਂ ਨੇ ਅੱਜ ਕਥਲੀਆਂ ਨਹੀਂ ਆ, ਘਰ ਘਰ 'ਚ ਜਿਹੜਾ ਮਾਂ ਦਾ ਰੱਬ ਦਾ ਜਿਹੜਾ ਇਸ ਧਰਤੀ ਦੇ ਜਿਹੜਾ ਮਾਂ ਨੂੰ ਰੁਤਬਾ ਦਿੱਤਾ ਗਿਆ ਆ, ਇਹ ਰੱਬ ਤੋਂ ਨੰਬਰ ਇੱਕ ਦਿੱਤਾ ਗਿਆ ਇਸ ਧਰਤੀ ਦੇ ਇਨਸਾਨ ਦੀ ਜਨਮ ਦੇ ਵਿੱਚ। ਪਰ ਮਾਂ ਚਾਹਵੇ ਆਪਣੇ ਬੱਚੇ ਨੂੰ ਪੜ੍ਹਾਵੇ, ਲਿਖਾਲੇ, ਸਾਧ ਬਣਾਲੇ, ਸੰਤ ਬਣਾਲੇ, ਪੀਰ ਬਣਾਲੇ, ਜਿਸ ਤਰ੍ਹਾਂ ਇੱਥੇ ਹੁਣੇ ਸ਼ੂਰਾ ਸਾਹਿਬ ਪ੍ਰਧਾਨ ਜੀ ਬੋਲ ਕੇ ਗਏ ਹਨ ਬਾਬਾ ਫਰੀਦ ਬਾਰੇ, ਤੇ ਮਾਂ ਹੀ ਚਾਹਵੇ ਕਿ ਆਪਣੇ ਪੁੱਤ ਨੂੰ ਨਲਾਇਕ ਬਣਾਲੇ, ਸ਼ਰਾਬੀ ਬਣਾਲੇ, ਮਾੜਾ ਬਣਾਲੇ, ਭਾਵੇਂ ਡਾਕਟਰ ਇੰਜੀਨੀਅਰ ਤੇ ਭਾਵੇਂ ਕਿਸੇ ਤਰ੍ਹਾਂ ਵੀ ਉਹਦੇ ਕੋਲ ਅਕਾਰਜ ਬਣਾਲੇ, ਸਾਰਾ ਜਿਹੜਾ ਘਰ ਦਾ ਮਾਰੋ ਦਿਆਰ ਹੁੰਦਾ ਘਰ ਦਾ ਜੋ ਵੀ ਕੋਈ ਬੰਦਿਆਂ ਨੇ 24 ਘੰਟੇ ਬਾਹਰ ਦੁਨੀਆਦਾਰੀ 'ਚ ਆਪਣੀ ਕਿਰਤ ਕਰਨ ਜਾਣੀ ਹੁੰਦੀ ਆ, ਘਰ ਜਿਹੜਾ ਆ ਬੱਚੇ ਜਿਹੜੇ ਆ ਉਹ ਮਾਂ ਦੇ ਸਿਰ ਤੇ ਹੁੰਦੇ, ਮਾਂ ਦੇ ਸ਼ੀਰ ਵਾਲਾ ਹੀ ਹੁੰਦੇ ਆ। ਇਹ ਮਾਂ ਤੇ ਬੜਾ ਨਿਰਭਰ ਕਰਦਾ ਹੈ। ਇਹ ਆਪਾਂ ਦੂਰ ਕੀ ਜਾਣਾ, ਇੱਥੇ ਕਈ ਘਰਾਂ 'ਚ ਵੇਖਿਆ ਆ ਕਿਹੜੀਆਂ ਮਾਵਾਂ ਸਿਆਣੀਆਂ ਹੁੰਦੀਆਂ ਉਹਦੇ ਸੂਈ ਤੋਂ ਵੱਧ ਹਾਥੀ ਵੀ ਕੱਢ ਦਿੰਦੀ ਨੱਕੇ ਦੇ ਵਿੱਚੋਂ, ਤੇ ਕਿਹੜੀਆਂ ਉਹਦੀਆਂ ਮੈਂ ਕਹਿੰਦਾ ਮਹਾਰਾਜ ਦੀ ਕਰੋਪੀ ਹੁੰਦੀਆਂ, ਉਹ ਘਰ ਨੂੰ ਖਤਮ ਰੋੜ ਦਿੰਦੀਆਂ ਨੇ। ਉਹ ਕੋਈ ਨਸ਼ੇ ਹੋਏ, ਨਸ਼ਿਆਂ 'ਚ ਕੋਈ ਵਿਸ਼ਿਆਂ 'ਚ ਵੜ ਜਾਂਦੇ ਆ, ਕੋਈ ਝੂਠ ਫਰੇਬ ਕਈ ਕੁਛ ਚੱਲਦਾ ਆ, ਪਰ ਜਿਹੜਾ ਮਾਂ ਦਾ ਰੁਤਬਾ ਉਹਦੇ ਕਿੰਤੂ ਪ੍ਰਿੰਤੂ ਦਾ ਸਵਾਲ ਨਹੀਂ ਹੁੰਦਾ। ਆਸਾ ਜੀ ਜਿੱਥੇ ਸਾਹ ਗੁਰਮੇਜ ਸਿੰਘ ਬੀ ਏ ਦਾ ਸਵਾਲ ਆ, ਸਿਫਤ ਕੀ ਕਰੀਏ, ਜਿਹੜਾ ਲੱਗੇ ਗੁਰੂ ਨਾਲ ਆ, ਜਿਹੜੇ ਲੱਗੇ ਇਤਿਹਾਸ ਇੱਕ ਇਤਿਹਾਸ ਨਾਲ, ਜੋ ਅੱਜ ਦਾ ਸਮਾਂ ਆ ਜਿੱਥੇ ਨਸ਼ੇ, ਜਿੱਥੇ ਝੂਠ, ਮੇਰਾ ਗੁੱਸਾ ਨਾ ਕਰਿਓ, ਸਿਆਸਤ 'ਚ ਵੀ ਆਪਣੇ ਮਨ ਬਣੇ ਕਿ ਜਦੋਂ ਲੀਡਰ ਆਉਂਦੇ ਕਿ ਇਹ ਝੂਠ ਹੀ ਬੋਲ ਜਾਂਦੇ। ਪਰ ਖਾਲਸਾ ਜੀ ਅਖੀਰ ਮੈਦਾਨ 'ਚ ਨਿਤਰਨਾ ਪੈਂਦਾ ਆ, ਝੂਠ ਇੱਕ ਵਾਰੀ ਬੋਲ ਜਾਓ, ਦੋ ਵਾਰੀ ਬੋਲ ਜਾਓ, ਅਖੀਰ ਮੈਦਾਨ 'ਚ ਨਿਤਰਨਾ ਪਊਗਾ, ਭਾਵੇਂ ਕਿਸੇ ਧਰਮ 'ਚ, ਕਿਸੇ ਮਜ਼ਹਬ 'ਚ, ਕਿਸੇ ਜਾਤ 'ਚ ਪੈਦਾ ਹੋ ਜਾਓ। ਪਰ ਜਿੱਥੇ ਸਾਹਿਬ ਸ਼ੂਰਾ ਦੀ ਗੱਲ ਆ ਆਪਣੇ ਸਾਹ ਗੁਰਮੇਜ ਸਿੰਘ ਬੀ ਏ ਸਾਹਿਬ ਦੀ, ਮੈਂ ਤਾਂ ਗੁਰੂ ਅੱਗੇ ਹੋਰ ਅਰਦਾਸ ਕਰਾਂਗਾ, ਜਿਸ ਤਰ੍ਹਾਂ ਇਸ ਪਰਿਵਾਰ ਦੇ ਮਾਤਾ ਜੀ ਨੇ ਸਮੁੱਚੇ ਪਰਿਵਾਰ ਦੇ ਸਿੱਖ ਪੰਥ ਨੂੰ ਜਿਹੜੀ ਇਹ ਫੁਲਵਾੜੀ ਦਿੱਤੀ ਆ, ਇਸੇ ਤਰ੍ਹਾਂ ਘਰ ਘਰ ਆਪਣੇ ਸਿੱਖ ਪੰਥ ਦੀ ਜਿਹੜੀ ਮਰਿਆਦਾ, ਜਿਹੜੀ ਕਥਾ, ਜਿਹੜੇ ਇਤਿਹਾਸ ਇਹ ਸੁਣਾਉਂਦੇ ਆ, ਘਰ ਘਰ ਇਹ ਬਾਣੀ, ਇਹ ਇਤਿਹਾਸ, ਇਹ ਸੇਵਾ, ਇਹ ਗੱਲਾਂ ਕਰਨੀਆਂ ਸਿਖਾਉਂਦੀਆਂ ਨੇ। ਜਦੋਂ ਬੰਦਾ ਮੁਲਾਜ਼ਮ ਹੁੰਦਾ ਨਾ, ਨੌਕਰੀ ਕਰਨੀ ਤੇ ਇਤਿਹਾਸ ਕਰਨਾ ਤੇ ਧਰਮ ਦੀ ਗੱਲ ਕਰਨੀ, ਇਹ ਵੀ ਸੂਰਮਿਆਂ ਦੀ ਗੱਲ ਹੁੰਦੀ ਨੇ। ਤੇ ਅੱਜ ਕੱਲ੍ਹ ਦੇ ਚੜ੍ਹਦੇ ਸੂਰਜ ਨੂੰ ਸਲਾਬਾਂ ਮਾਰਦੇ ਆ, ਇਹਨਾਂ ਦੀਆਂ ਸਰਕਾਰਾਂ ਉਹਨਾਂ ਦੇ ਅੱਗੇ ਉਸੇ ਵੇਲੇ ਆਪਾਂ ਲੰਮੇ ਪੈ ਜਾਂਦੇ, ਝੂਠ ਉੱਥੇ ਆਪਣੇ ਗੋਡੇ ਟੇਕ ਜਾਂਦੇ ਆ। ਕੋਈ ਕੋਈ ਮੁਲਾਜ਼ਮ ਇਹ ਸੂਰਮਾ ਆ, ਇਹ ਜਿਹੜਾ ਸਰ ਗੁਰਮੇਜ ਸਿੰਘ ਬੀ ਏ ਸਾਹਿਬ ਆ, ਭਾਵੇਂ ਕੋਈ ਸਰਕਾਰ ਆਈ ਆ, ਕੋਈ ਜਾਂਦੀ ਆ, ਹਮੇਸ਼ਾ ਸੱਚਾਈ ਦੀ, ਸਿੱਖ ਧਰਮ ਦੀ, ਮਰਿਆਦਾ ਦੀ ਗੱਲ ਕਰਦੇ ਨੇ। ਮੈਂ ਤੇ ਗੁਰੂ ਅੱਗੇ ਹੋਰ ਅਰਦਾਸ ਕਰਾਂਗਾ ਕਿ ਇਹ ਪਰਿਵਾਰ ਦੀ ਅਣਦੋਣੀ
ਰਾਹ ਚੌਣੀ ਤਰੱਕੀਆਂ ਕਰੇ, ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜਿਆ ਰਵੇ, ਜਿਹੜੇ ਸੰਸਾਰ ਨੂੰ ਗੁਰਮਰਿਆਦਿਆ ਇਤਿਹਾਸ ਨਾਲ ਜੁੜਾਵੇ ਤੇ ਸਾਨੂੰ ਵੀ ਸਬੱਧ ਬਖਸ਼ੇ, ਭੈਣ ਭਰਾ ਸਨੇਹੀਆਂ ਨੂੰ ਭਾਣਾ ਮੰਨ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੇ ਨਾਲ ਹੀ ਹਲਕੇ ਦੇ ਸਾਬਕ MLA ਸਾਹਿਬ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਸਾਹਿਬ, ਜਿਨ੍ਹਾਂ ਨੇ ਆਜ ਸਿੱਖ ਸੰਗਤਾਂ ਦੇ ਨਾਲ ਇਸ ਪਰਿਵਾਰ ਦੀ ਪ੍ਰਥਾਏ ਚੰਦ ਸ਼ਬਦ ਸਾਂਝੇ ਕੀਤੇ ਨੇ। ਹੁਣ ਜਿੰਨੀਆਂ ਇਹ ਸਤਿਕਾਰਯੋਗ ਸਿੱਖ ਸੰਗਤਾਂ ਗੁਰੂ ਕੇ ਪਾਵਣੀ ਅਤੇ ਪਵਿੱਤਰ ਦਰਬਾਰ ਅੰਦਰ ਮਾਤਾ ਮਨਜੀਤ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀਆਂ ਨੇ, ਸਮੁੱਚੀ ਹੀ ਸਿੱਖ ਸੰਗਤ ਦਾ ਧੰਨਵਾਦ ਕਰਨਗੇ। ਅਤੇ ਸਤਿਕਾਰਯੋਗ ਗਿਆਨੀ ਗੁਰਮੇਜ ਸਿੰਘ ਜੀ BA ਸਾਹਿਬ, ਜਿਨ੍ਹਾਂ ਉੱਤੇ ਗੁਰੂ ਦੀ ਬੜੀ ਬਖਸ਼ਿਸ਼ ਹੈ, ਗੁਰੂ ਦੀ ਬੜੀ ਰਹਿਮਤ ਹੈ। ਸਰਦਾਰ ਅਮਰਪਾਲ ਸਿੰਘ ਜੀ ਬੋਨੀ ਸਾਹਿਬ ਕਹਿ ਰਹੇ ਸਨ ਕਿ ਸਰਕਾਰੀ ਨੌਕਰੀ ਦੇ ਨਾਲ ਸਰਕਾਰੀ ਮੁਲਾਜ਼ਮ ਹੋਣ ਦੇ ਨਾਲ ਨਾਲ ਧਰਮ ਦੀ ਗੱਲ ਕਰਨੀ ਬਹੁਤ ਵੱਡੀ ਗੱਲ ਹੈ, ਫਿਰ ਸੱਚਾਈ ਦੇ ਉੱਤੇ ਟਲ ਜਾਣਾ, ਸੱਚਾਈ ਦੇ ਉੱਤੇ ਖਲੋ ਜਾਣਾ। ਅਕਸਰ ਆਪਾਂ ਵੇਖੀਏ ਤੇ ਆਪਾਂ ਇਹੋ ਕਹਿੰਦੇ ਫਲਾਣਾ ਸਰਕਾਰੀ ਮੁਲਾਜ਼ਮ ਤੇ ਵੱਡੀ ਲੈਂਦਾ ਹੋਵੇਗਾ, ਰਿਸ਼ਵਤ ਲੈਂਦਾ ਹੋਵੇਗਾ, ਪਰ ਜਿਹਦੀ ਜਾਗਦੀ ਮਿਸਾਲ ਹੈ ਅਤੇ ਸਤਿਕਾਰਯੋਗ ਗਿਆਨੀ ਗੁਰਮੇਜ ਸਿੰਘ ਜੀ BA ਸਾਹਿਬ, ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹੋਏ, ਕਿਸੇ ਦਾ ਵੀ ਫੋਨ ਆ ਜਾਏ ਕੰਮ ਉਹ ਕਰਨਾ ਜਿਹੜਾ ਸੱਚਾ ਹੈ, ਝੂਠਾ ਕੰਮ ਨਹੀਂ ਕਰਨਾ। ਭਾਵੇਂ ਕੋਈ ਆਖੇ ਤੇਰੀ ਬਦਲੀ ਕਰ ਦੇਵਾਂਗੇ, ਕਹਿੰਦੇ ਬਦਲੀ ਕਰ ਦਿਓ, ਬੇਸ਼ੱਕ ਕਰ ਦਿਓ, ਪਰ ਗਲਤ ਕੰਮ ਨਹੀਂ ਕਰਨਾ। ਇਹ ਦੇਣ ਹੈ ਸਤਿਕਾਰਯੋਗ ਮਾਤਾ ਮਨਜੀਤ ਕੌਰ ਦੀ ਕਿ ਉਹਨਾਂ ਨੇ ਆਪਣੇ ਸਪੁੱਤਰਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ, ਉਹਨਾਂ ਵਿੱਚੋਂ ਇੱਕ ਪੁੱਤਰ ਸਿੱਖ ਕੌਮ ਦੀ ਝੋਲੀ ਵਿੱਚ ਪਾਇਆ, ਗਿਆਨੀ ਗੁਰਮੇਜ ਸਿੰਘ ਜੀ BA ਸਾਹਿਬ, ਜਿਹੜੇ ਸਿੱਖ ਕੌਮ ਦੇ ਮਹਾਨ ਵਿਦਵਾਨ ਢਾਡੀ ਜੱਥਾ ਹੈ ਜਿਹਨਾਂ ਦਾ, ਜਿਹਨਾਂ ਉੱਤੇ ਗੁਰੂ ਦੀ ਬੜੀ ਬਖਸ਼ਿਸ਼ ਹੈ। ਉਹ ਚੰਦ ਸ਼ਬਦ ਜਿਹੜੀਆਂ ਸਿੱਖ ਸੰਗਤਾਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੀ, ਉਹਨਾਂ ਦੇ ਪ੍ਰਥਾਏ ਉਹਨਾਂ ਦਾ ਧੰਨਵਾਦ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਤਸੰਗੀ ਜਨੋ, ਫਤਿਹ ਦੇ ਪਾਵਨ ਸਿਮਰਨ ਦੇ ਨਾਲ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲਣ ਦੇ ਸਮਰੱਥ ਨਹੀਂ ਸਾਂ, ਪਰ ਤੁਹਾਡਾ ਪਿਆਰ ਵੇਖ ਕੇ ਤੁਸਾਂ ਨੇ ਸਾਡੇ ਸਤਿਕਾਰਯੋਗ ਮਾਤਾ ਜੀ ਦੇ ਨਾਲ ਜਿੰਨੇ ਵੀ ਰਿਸ਼ਤੇਦਾਰ ਤਵਲਤ ਰੱਖਣ ਵਾਲੇ ਸਾਰੇ ਭਰਾਵਾਂ ਦੇ, ਵੱਡੇ ਭਾਈ ਸਾਹਿਬ ਭਾਈ ਭਾਗ ਸਿੰਘ, ਉਸ ਤੋਂ ਛੋਟੇ ਭਾਈ ਕੁਲਵਿੰਦਰ ਸਿੰਘ, ਜੋਗਿੰਦਰ ਸਿੰਘ, ਨਰਿੰਦਰ ਸਿੰਘ ਤੇ ਦਾਸ, ਮੇਰੇ ਤੋਂ ਛੋਟੇ ਰਾਜਵਿੰਦਰ ਸਿੰਘ, ਇਹਨਾਂ ਸਾਰਿਆਂ ਦੇ ਰਿਸ਼ਤੇਦਾਰ ਸੱਜਣ ਮਿੱਤਰ ਆਏ ਨੇ, ਸਾਡੇ ਡੈਡੀ ਦੇ ਭਰਾ ਆਏ ਨੇ, ਔਰ ਗੁਰੂ ਪਿਆਰਿਓ ਤੁਸੀਂ ਉਹ ਜਿਹੜੇ ਸਾਡੇ ਪਰਿਵਾਰ ਦੇ ਨਾਲ ਇੰਨਾ ਪਿਆਰ ਕਰਦੇ ਹੋ, ਆਪਣਾ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਦੁੱਖ ਦੀ ਘੜੀ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੀ ਟੀਮ ਆਈ ਹੈ, ਜਿੱਥੇ ਲਗਾਤਾਰ ਸਾਨੂੰ 20 ਸਾਲ ਰਹਿਣ ਦਾ ਮੌਕਾ ਮਿਲਿਆ, ਔਰ ਕਾਫੀ ਲੰਬਾ ਸਮਾਂ ਸਾਡੇ ਮਾਤਾ ਜੀ ਵੀ ਉੱਥੇ ਡੈਮ 'ਤੇ ਰਹਿੰਦੇ ਰਹੇ। ਇਸ ਕਰਕੇ ਉਹ ਸਾਰੀ ਟੀਮ ਦਾ ਧੰਨਵਾਦ, ਇੱਕ ਇੱਕ ਬੰਦੇ ਦਾ ਹੁਣ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੇਰਾ ਮੈਂ ਸਮਰੱਥ ਵੀ ਨਹੀਂ ਕਿ ਬੋਲ ਸਕਾਂ, ਪਰ ਫਿਰ ਵੀ ਅਚੇਤੇ ਤੌਰ 'ਤੇ ਸਾਡੇ ਮਾਝੇ ਦੀ ਮਾਇਆ ਨਾਜ ਹਸਤੀ ਸਰਦਾਰ ਅਮਰਪਾਲ ਸਿੰਘ ਜੀ ਬੋਨੀ ਔਰ ਸ੍ਰੀ ਗੁਰੂ ਹਰਗੋਬਿੰਦ ਸਭਾ ਢਾਡੀ ਸਭਾ ਦੇ ਪ੍ਰਧਾਨ ਸਾਹਿਬ, ਮੇਰੇ ਬੜੇ ਸਨਮਾਨਯੋਗ ਪਿਤਾ ਸਮਾਨ ਗੁਰਮੇਜ ਸਿੰਘ ਜੀ ਸ਼ਹੂਰਾ ਸਾਹਿਬ ਔਰ ਹੋਰ ਬੇਅੰਤ ਮਹਾਨ ਸ਼ਖੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਖੜੇ ਹੋਏ ਹੋ, ਆਹ ਮੇਰੇ ਵੀਰ ਕਵਰੇਜ ਕਰ ਰਹੇ ਨੇ, ਇਹਨਾਂ ਦਾ ਧੰਨਵਾਦ। ਜਗਜੀਤ ਸਿੰਘ ਜੀ ਮਾਨ ਸਾਹਿਬ, ਜਿਹੜੇ ਕਈਆਂ ਦਿਨਾਂ ਤੋਂ ਅਖਬਾਰ ਵਿੱਚ ਵੀ ਖਬਰ ਦੇ ਰਹੇ ਨੇ, ਇਹਨਾਂ ਨੇ ਇਸ਼ਤਿਹਾਰ ਵੀ ਲਾਇਆ, ਕੱਲ੍ਹ ਨੂੰ ਜਾਂ ਪਰਸੋਂ ਨੂੰ ਭੋਗ ਤੇ ਵਿਸ਼ੇਸ਼ ਵੀ ਆਏਗਾ, ਇਹਨਾਂ ਸਾਰੇ ਮੀਡੀਆ ਵਾਲੇ ਸੱਜਣ ਦਾ ਧੰਨਵਾਦ, ਮੇਰੇ ਤੋਂ ਪਹਿਲਾਂ ਹਜ਼ੂਰੀ ਰਾਗੀ ਕੀਰਤਨ ਕਰਕੇ ਗਏ ਨੇ ਉਹਨਾਂ ਦਾ ਧੰਨਵਾਦ, ਭਾਈ ਗੁਰਪ੍ਰੀਤ ਸਿੰਘ ਜੀ ਚਵਿੰਡਾ ਸਾਹਿਬ,
ਜਿਹੜੇ ਸਟੇਟ ਸਕੱਤਰ ਦੀ ਸੇਵਾ ਨਿਭਾ ਰਹੇ ਨੇ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਮੈਂ ਇੰਨੇ ਸਮਰੱਥ ਨਹੀਂ ਕਿ ਇਕੱਲੇ ਇਕੱਲੇ ਬੰਦੇ ਦਾ ਹੁਣ ਮੈਂ ਧੰਨਵਾਦ ਕਰ ਸਕਾਂ, ਕਿਉਂਕਿ ਕੱਲ੍ਹ ਦਾ ਪਰਸੋਂ ਦਾ ਬਲ ਲਗਾਤਾਰ ਮਨ ਭਰ ਰਿਹਾ ਜਦੋਂ ਕੀਰਤਨ ਹੋ ਰਿਹਾ ਸੀ। ਮੇਰੇ ਖਿਆਲ 'ਚ ਕੋਈ ਵੀ ਸਮਾਂ ਐਸਾ ਨਹੀਂ ਜਦੋਂ ਕਿਤੇ ਅੱਥਰੂ ਅੱਖਾਂ 'ਚੋਂ ਬੰਦ ਹੋਏ ਹੋਣਗੇ। ਇਸ ਕਰਕੇ ਸਾਰੇ ਤੁਸੀਂ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਹੋ, ਭਾਈ ਕੁਲਵੀਰ ਸਿੰਘ ਜੀ, ਮਧੂ ਸੰਘ ਸਾਰੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀਆਂ ਕੁ ਬੇਨਤੀਆਂ, ਪ੍ਰਵਾਨ ਲੰਗਰ ਤਿਆਰ ਹੈ ਪਰਿਵਾਰ ਵੱਲੋਂ, ਸਰਬੱਤ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਕਿਉਂਕਿ ਇਹ ਜਿਹੜਾ ਲੰਗਰ ਹੈ ਇਹ ਮਾਤਾ ਮਨਜੀਤ ਕੌਰ ਨੂੰ ਸਮਰਪਿਤ ਹੈ। ਯਤਨ ਕਰਿਓ ਕਿ ਕੋਈ ਵੀ ਸੱਜਣ ਲੰਗਰ ਛੱਕੇ ਤੋਂ ਬਗੈਰ ਨਾ ਜਾਏ। ਅਤੇ ਬੇਨਤੀ ਕਰਦਾ ਹਾਂ ਸਰਬੱਤ ਸੰਗਤਾਂ ਦੇ ਚਰਨਾਂ 'ਚ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਹੁਣ ਕੜਾਹ ਪ੍ਰਸ਼ਾਦੀ ਦੇਖ ਲੈਣੀ, ਉਪਰੰਤ ਲੰਗਰ ਛਕਣ ਤੋਂ ਬਿਨਾਂ ਕਿਸੇ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਵੀਰ ਜੀ ਹੋਗਾ ਇਹਦਾ ਨਹੀਂ ਸਰਿਆ ਭਾਈ ਸਾਹਿਬ ਦਾ ਲਾ ਲਓ ਤੁਸੀਂ ਲਾ ਲਓ।